जसदीप देख रहे हो तुसीं, मैं केपी सिंह, तुहाडा स्वागत करदा टू द पॉइंट विच। सवाल रोज करोना वायरस नाल रिलेटड हुंदे आ, पर करोना वायरस दे नाल जिहड़े साइड इफेक्ट हो रहे आ उहनां ते वी सवाल होणे लाज़मी है। करोना वायरस ते केंद्र सरकार ने जिहड़े फैसले लिते आ उहनां फैसलां ते विरोधी धिरां की कहिंदियां हैगियां, विरोधी धिरां किहनां नाल हैगियां, सवाल बहुत सारे हैगे। इस करके असीं कांग्रेस दे बुलारे मनीष तिवाड़ी, साबका केंद्रीय मंत्री, केंद्रीय सूचना ते प्रसारण मंत्री, मौजूदा मैंबर पार्लीमेंट श्री आनंदपुर साहब तों, ते यूथ कांग्रेस के साबका प्रधान, उन्होंने अज इत्थे सद्या, उन्हां तों समझण की कोशिश करा कि कांग्रेस का किहड़ा प्लान हैगा। तो मनीष तिवाड़ी जो बोलते हैं उन्होंने तेवर है वो लॉकडाउन तो तिखे खो जाते, इस करके सवाल एक ही पुछांगे, तिवाड़ी के तेवर तिखे क्यों? वड्डा सवाल इस चर्चा के पूछा जाएगा कि करोना वायरस खिलाफ निजिठण लई कांग्रेस को किहड़ा प्लान है। इस सवाल पर चर्चा करा के सीधा तुहानू मनीष तिवाड़ी हरां को लैके चलदा। मनीष तिवाड़ी जी, तुहाडा बहुत स्वागत है। बहुत बहुत धन्यवाद जी। मनीष तिवाड़ी हरां बारे मैं पहला तुहानू जानकारी दे चुके हैं सारे दर्शकों नूं कि यह साबका केंद्रीय मंत्री ने, मौजूदा मैंबर पार्लीमेंट ने, तो कांग्रेस के बुलारे रहे लंबे समय तो, यूथ कांग्रेस के साबका कौमी प्रधान ने। तिवाड़ी साहब, मेरा पहला सवाल है, बड़े मैं कोशिश करूँगा कि सीधे सवालों का जवाब सीधा ही मिलेगा क्योंकि तुसी लंबा समा उन्हां अहुदियां ते रहे हो जिन्हां अहुदियां ते जवाब सीधे देने पैंदे आ। तिवाड़ी साहब, सवाल सीधा यह है, लॉकडाउन ते तुसी मोदी सरकार की जिहड़ी आलोचना करदे पे हो, उस आलोचना के पिछे वजह की दसदे हो तुसी? देखो, असीं तां एनडीए भाजपा सरकार की कोई आलोचना नहीं की हैगी। असी तो जब तक लॉकडाउन होया 23 मार्च का कंस्ट्रक्टिव सुझाव देने की कोशिश की है कि किवें इस बहुत ही एक बिगड़ी हुई परिस्थिति, बहुत ही जटिल परिस्थिति दे, बहुत औखी घड़ी दे किवें आपां कट्ठे रल मिल के लड़ाई लड़ सकते हैगे। तो कांग्रेस पार्टी वालों और जाती तौर पर मेरे वालों साडा पिछले एक महीने दे विच जेड़ा रुख है सरकार दे प्रति रहा है वो पूरी तरह रचनात्मक कंस्ट्रक्टिव रहा है। तिवाड़ी साहब, तुम एमएसएमई के पैकेज पर बोलते हो, तुम प्रवासी मजदूरों के संदर्भ में बोलते हो, तिवाड़ी साहब हजे तुम कहने कि असी रचनात्मक तरीके विरोधी धिर की भूमिका निभा रहे हैं, पर यह आलोचना नहीं तो होर की है? एक तुम बयान दें कि लॉकडाउन के जो सख्ती करनी पै रही है तो केंद्र सरकार ने जो पहले गंभीरता दिखाई होंगी तो शायद सख्ती करने की लड़ ना पैंती, सर यह आलोचना नहीं? तिवाड़ी साहब, इदा है कि मैं इन तिना सवालों एक एक करके जवाब दिता जो सब तो पहला तो तुम पूछा कि बई जे सख्ती पहला की होंगी ता शायद अज आपां नूं इन्ना कड़ा लॉकडाउन ना करना पैण। जे आपां पिछे मुड़ के वेखिए, पछोकड़ वेखिए, जिहड़ा पहला केस चीन दे विच रिपोर्ट होया सीगा ओह 17 नवंबर 2019 नूं होया सी। 31 दसंबर 2019 नूं चाइना ने वर्ल्ड हैल्थ ऑर्गनाइजेशन नूं इह दस्सिया कि साडे इत्थे इक इहो जिहा नमूनिया फैल रहा है जिहदा साडे कोले इलाज नहीं। उदों चीन दे विच 281 केस सीगे, एक दिन च वध के 1 जनवरी 2020 तक वह 370 केस हो गए। मैं लोक सभा दे विच सेहत मंत्री नूं पुछया कि सानू सब तो पहला इहदी जानकारी कदों मिली, तो उन्होंने मैनूं दस्या, लोक सभा दे विच उन्होंने जवाब दिता है, वो जवाब लोक सभा के पटल के उपर है कि 7-8 जनवरी तो असी वर्ल्ड हैल्थ ऑर्गनाइजेशन नाल इस करोना वायरस बारे गलबात कर रहे हैं। मैं समझ सकता है कि जदों कोई नवा वायरस आउंदा है, नवी बीमारी आउंदी है, वो किन्नी फैलूगी, उहदा किन्ना असर पऊगा लोकां ते, किन्नी इनफेक्शियस होगी, उहदा फेटलिटी रेट की होगा, ये सारिया चीज़ा अननोन हुंदिया ने और इनू जानन परखण दे विच थोड़ा समा लगता है। पर मेरा कहण दा भाव यह है कि जदों आप सानू 8 जनवरी नू इह पता लग गया सीगा कि इहो जी एक बीमारी जिहदा कोई इलाज नहीं है वह दुनिया दे विच फैल रही है, तो जिहड़े इतिहाद आपां हुण वरते ने परसनल प्रोटेक्शन इक्विपमेंट खरीदण वास्ते, मास्क खरीदण वास्ते,
वेंटीलेटर खरीदने वास्ते आ हुण जिहड़ी फिजिकल डिस्टेंसिंग वास्ते लॉकडाउन किया है, ये शायद सारा काम उन्हां दो महीनों च हो सकता सीगा। 17 जनवरी तो जब तो सरकार ने एयरपोर्ट ते सरकार कहिंदी है स्क्रीनिंग शुरू की है और 23 मार्च तक जब तक लॉकडाउन की घोषणा नहीं हुई। दूजा जेडे इस लॉकडाउन की सब तो मनभागी गल रही है कि असी अपने गरीबों के प्रति वो जेडे साडे मेहनतकश लोग ने जेडे साडे शहरां नूं चलाउंदे ने उन्हां प्रति असी बिल्कुल कोई सहानुभूति नहीं दिखाई, उन्हां बारे असी सोचा नहीं। 27-28 मार्च तो हिंदुस्तान के शहर खाली होने शुरू हो गए और 11 करोड़ तो ज़्यादा माइग्रेंट जिहड़े यूपी तो बिहार तो उड़ीसा तो झारखंड तो बाकी जगह पर काम करते हैं, चाहे वह पंजाब होवे, दिल्ली होवे, बंबई होवे, सूरत होवे, बाकी हिंदुस्तान के वड्डे शहर हो, उत्थों पैदल अपने घर तुरना शुरू होए और उन्होंने फिर आप रोकिया, उन्होंने ब्लीचिंग पाउडर नाल नहाया, उन्होंने क्वारंटाइन कैंप्स रखा गया और हुण जदों उन्हां दी क्वारंटाइन दी भी वह 14 दिन पूरे हो गए ने, हुण भी असी कोई अहिजी व्यवस्था नहीं कर रहे हैगे हैं कि उन्होंने सुरक्षित उन्होंने घर छड़ के आई। तीजी तुसी MSME दी गल पुछी, देखो MSME जिहड़ी छोटी इंडस्ट्री है, जिहड़ा छोटा कारखाना है, 11 करोड़ लोग उहदे विच इंप्लॉयड ने, 11 करोड़ लोगों नूं उहदे विच रोज़गार मिलता है और MSME कोल ना तो इन्ना पैसा हुंदा है कि वह जिहड़े मजदूरां दी तनखावां ने वह महीने तो ज़्यादा दे सकन और ना ही क्या कहिंदे ने उन्हां नूं कोई क्रेडिट दे रहा है बैंक्स तो कि वह अपनी बिजनेस दोबारा रीस्टार्ट कर। और जे हिंदुस्तान की MSME इंडस्ट्री बिल्कुल पूरी तरह इस लॉकडाउन के तबाह होगी तो इन्ने व्डे स्तर पर बेरोज़गारी फैलेगी। ऑलरेडी जेडे माइग्रेंट्स ने उन्हों की स्थिति बहुत खराब है, जेडे गरीब ने जेडे मनरेगा से निर्भर करते थे वो तो रोजी रोटी चलती सी, अपना मार्च के महीने के 26 करोड़ मैन डेज मनरेगा लोगों को रोज़गार मिले, अप्रैल के महीने चो गिर के 1.9 लाख रह गया सेगा। तो इसलिए एक बहुत ही संवेदनशील परिस्थिति बीमारी के नाल नाल जी आर्थिक महामारी आई है वो बनी। तवाड़ी साहब तुसी मेरे 3 सवालों के जवाब देते हैं वक्ख वक्खरे तौर पर, पर तुहाडे ते एक सवाल चुका जा रहा है कि तवाड़ी साहब जिहड़ी गल इह कह रहे हैं कि भारत सरकार ने संजीदगी नहीं दिखाई उहदे विच मध्य प्रदेश सरकार जान का दर्द दिखता पिया तवाड़ी साहब का। देखो मध्य प्रदेश की सरकार तो गलत तरीके नाल गराई है, ये भाजपा ने 2014 तो एक तरीका बना लिया है कि जोर जबर और पैसे का इस्तेमाल करके लोगों को लोभ दे के लोगों को सब्जबाग दिखा के तुसी विरोधी पार्टियां की सरकारां तोड़ते हो, अरुणाचल प्रदेश हो गया, उत्तराखंड हो गया, गोवा हो गया, मणिपुर हो गया, किन्ने मिसाल ने पिछले 5.5 साल च। मोटी गल ये है और बुनियादी गल ये है कि जदों सरकार की सारी ऊर्जा COVID-19 के खिलाफ लड़न वास्ते लगी होनी चाहिए सी, उदों सरकार इस चीज़ से और खासकर भाजपा इस चीज़ से अपने आप को केंद्रित कर रही थी कि मध्य प्रदेश के उत्थे जिहड़ी कांग्रेस की सरकार है उनू किस तरह नाल गराया जाए। कमलनाथ जी जिहड़े साडे साबका मुख्यमंत्री ने उन्होंने तो इत्थे तक कहते कि सिर्फ पार्लीमेंट को इसलिए 23 मार्च तक खुला रखिया क्योंकि उत्थे मध्य प्रदेश के सरकार गिराउणी सीगी। सो इसलिए कहण दा भाव ये है कि ये जो मध्य प्रदेश की सरकार गिरी है ये कोई नवा अजूबा नहीं होया, इहदा भारतीय जनता पार्टी पिछले 5.5 साल तो करती आ रही है और वो जदों 21 बाई इलैक्शन होणगी उहदे च पता लगूगा कि मध्य प्रदेश के लोगों ने इस चीज़ को चंगा मन्निया कि माड़ा मन्निया। चलो एक छोटा जिहा वक्फा लूंगा तुहाडे साहब, तुहाडे कोल वापस आ रहा मनीष तवाड़ी जिहड़े कि जवाब दे रहे सवालों के, पर इन्हां कोलों सवाल यह भी पूछा जाएगा जे केंद्र सरकार का प्लान इन्हां नूं
ਔਖਾ ਲੱਗ ਰਿਹਾ ਜਾਂ ਸਮਝ ਨਹੀਂ ਆ ਰਿਹਾ ਜਾਂ ਲੋਕਾਂ ਦੇ ਖਿਲਾਫ ਭਾਰਤ ਦੀ ਜਨਤਾ ਦੇ ਖਿਲਾਫ ਲੱਗ ਰਿਹਾ ਤਾਂ ਕਾਂਗਰਸ ਕੋਲ ਕਿਹੜਾ ਪਲਾਨ ਹੈਗਾ ਇਹ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ ਫਿਰ ਤੋਂ ਵਾਪਸ ਆ ਰਹੇ ਪਾਲਿਕੋ ਪੁੱਛਣੇ ਬੜਾ ਸਵਾਲ ਸੀ ਇਹ ਪੁੱਛਣੇ ਚਰਚਾ ਦੇ ਵਿੱਚ ਕੋਰੋਨਾ ਵਾਇਰਸ ਖਿਲਾਫ ਨਜਿੱਠਣ ਲਈ ਕਾਂਗਰਸ ਕੋਲ ਕਿਹੜਾ ਪਲਾਨ ਹੈ ਤੁਹਾਡੀ ਸਾਹਿਬ ਮੈਂ ਇੱਕ ਸਵਾਲ ਛੱਡ ਕੇ ਗਿਆ ਸੀਗਾ ਜੇ ਤੁਸੀਂ ਕਹਿ ਰਹੇ ਹੋ ਕੇਂਦਰ ਸਰਕਾਰ ਨੇ ਦੇਰੀ ਕੀਤੀ ਤੁਹਾਡੀ ਗੱਲ ਨਾਲ ਤੁਰ ਪੈਂਦੇ ਹਾਂ ਜੇ ਤੁਸੀਂ ਇੱਕ ਵਿਰੋਧੀ ਧਿਰ ਵੱਲੋਂ ਵੱਡੀ ਪਾਰਟੀ ਹੈ ਬਹੁਤ ਪੁਰਾਣੀ ਪਾਰਟੀ ਹੈ ਦੇਸ਼ ਦੀ ਤੁਹਾਡੇ ਕੋਲ ਕੋਈ ਪਲਾਨ ਇਹੋ ਜਿਹਾ ਹੈਗਾ ਜੇ ਇਹ ਪਲਾਨ ਕੇਂਦਰ ਸਰਕਾਰ ਦਾ ਫੇਲ ਹੁੰਦਾ ਜਾਂ ਪਲਾਨ ਏ ਫੇਲ ਹੁੰਦਾ ਪਲਾਨ ਬੀ ਕਾਂਗਰਸ ਕੋਲ ਹੈ ਜੋ ਸਰਕਾਰ ਨੂੰ ਸਹਿਯੋਗ ਦੇ ਸਕਦੀ ਹੈ ਕਾਂਗਰਸ ਜਾਂ ਨਹੀਂ ਦੇਖੋ ਮੈਂ ਤੁਹਾਨੂੰ ਕੁਝ ਆਂਕੜੇ ਦੇਣਾ ਚਾਹੁੰਦਾ ਹਿੰਦੁਸਤਾਨ ਦੇ ਵਿੱਚ ਪਹਿਲੇ ਕੇਸ ਤੋਂ ਲੈ ਕੇ 100ਵੇਂ ਕੇਸ ਤੱਕ ਪਹੁੰਚਣ ਵਾਸਤੇ 44 ਦਿਨ ਲੱਗੇ 100ਵੇਂ ਕੇਸ ਤੋਂ 1000ਵੇਂ ਕੇਸ ਤੱਕ ਪਹੁੰਚਣ ਵਾਸਤੇ 14 ਦਿਨ ਲੱਗੇ 1000ਵੇਂ ਕੇਸ ਤੋਂ 10,000 ਕੇਸ ਪਹੁੰਚਣ ਵਾਸਤੇ 16 ਦਿਨ ਲੱਗੇ ਔਰ 10,000 ਤੋਂ 20,000 ਕੇਸ ਹੋਣ ਦੇ ਵਿੱਚ 8 ਦਿਨ ਲੱਗੇ ਇਹਦਾ ਕੀ ਮਤਲਬ ਹੈ ਇਹਦਾ ਮਤਲਬ ਇਹ ਹੈ ਕਿ ਜਿਹੜੀ ਸਾਡੀ ਇਨਫੈਕਸ਼ਨ ਦੀ ਟ੍ਰੈਜੈਕਟਰੀ ਹੈ ਉਹ ਇਹੋ ਜਿਹੀ ਲੱਗਦੀ ਹੈ ਜਿਹੜੀ ਅਮਰੀਕਾ ਦੀ ਟ੍ਰੈਜੈਕਟਰੀ ਹੈ ਪਰ ਖੁਸ਼ਕਿਸਮਤੀ ਦੀ ਗੱਲ ਇਹ ਹੈ ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਸਾਡਾ ਅਜੇ ਹੋਸਪਿਟਲਾਈਜੇਸ਼ਨ ਰੇਟ ਔਰ ਮੋਰਟੈਲਿਟੀ ਰੇਟ ਬਾਕੀ ਮੁਲਕਾਂ ਤੋਂ ਕਿਤੇ ਘੱਟ ਹੈ ਪਰ ਇਹਦੇ ਨਾਲ ਨਾਲ ਇੱਕ ਬੜੀ ਹੋਰ ਚਿੰਤਾਜਨਕ ਗੱਲ ਨਿਕਲ ਕੇ ਆ ਰਹੀ ਹੈ ਕਿ ਜਿੰਨੇ ਲੋਕ ਟੈਸਟ ਹੋ ਰਹੇ ਨੇ ਉਹਨਾਂ ਚੋਂ ਜ਼ਿਆਦਾਤਰ ਲੋਕ ਅਸਿਮਟੋਮੈਟਿਕ ਪਾਏ ਜਾ ਰਹੇ ਨੇ ਕਿ ਨਾ ਉਹਨਾਂ ਕੋਲ ਖਾਂਸੀ ਹੈ ਨਾ ਜ਼ੁਕਾਮ ਹੈ ਨਾ ਬੁਖਾਰ ਹੈ ਨਾ ਗਲ ਖਰਾਬ ਹੈ ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਨੂੰ ਕੋਵਿਡ ਹੋਇਆ ਹੈ ਔਰ ਇਸ ਲਈ ਕਿਉਂਕਿ ਉਹਨਾਂ ਦੀ ਇਮਿਊਨਿਟੀ ਸਟਰੋਂਗ ਹੈਗੀ ਹੈ ਉਹ ਆਪ ਉਹਨਾਂ ਦਾ ਸਰੀਰ ਇਸ ਚੀਜ਼ ਨਾਲ ਲੜ ਸਕਦਾ ਹੈਗਾ ਬਟ ਉਹ ਜਾਣੇ ਅਣਜਾਣੇ 'ਚ ਬਾਕੀ ਲੋਕਾਂ ਨੂੰ ਇਨਫੈਕਟ ਕਰ ਸਕਦੇ ਹੈਗੇ ਸੋ ਇਹਦਾ ਕੀ ਮਤਲਬ ਹੈ ਇਹਦਾ ਮਤਲਬ ਇਹ ਹੈ ਕਿ ਇਹ ਵਾਇਰਸ ਇਟ ਇਜ਼ ਹੇਅਰ ਟੂ ਸਟੇ ਇਹ ਸਾਡੀ ਸੋਸਾਇਟੀ ਦੇ ਥਰੂ ਜਾਊਗਾ ਔਰ ਜਿਵੇਂ ਮੈਂ ਪਹਿਲਾਂ ਕਿਹਾ ਕਿ ਜੇ 10-11 ਕਰੋੜ ਲੋਕ ਪਿਛਲੇ ਆਲਮੋਸਟ 1 ਮਹੀਨੇ ਤੋਂ ਸੜਕਾਂ 'ਤੇ ਨੇ ਕੈਂਪਸ ਦੇ ਵਿੱਚ ਨੇ ਜਿੱਥੇ ਕੋਈ ਜ਼ਿਆਦਾ ਫਿਜ਼ੀਕਲ ਡਿਸਟੈਂਸਿੰਗ ਨਹੀਂ ਹੈ ਔਰ ਕੋਈ ਜ਼ਿਆਦਾ ਨਾ ਤਾਂ ਹੋਸਪਿਟਲਾਈਜੇਸ਼ਨ ਰੇਟ ਵਧਿਆ ਹੈ ਔਰ ਰੱਬ ਦਾ ਬਹੁਤ ਸ਼ੁਕਰ ਹੈ ਕਿ ਨਾ ਹੀ ਕੋਈ ਜ਼ਿਆਦਾ ਦੁਰਘਟਨਾ ਹੋਈ ਹੈ ਇਹਦਾ ਇਹ ਮਤਲਬ ਵੀ ਹੈ ਕਿ ਹਰਡ ਇਮਿਊਨਿਟੀ ਜਿਹਨੂੰ ਕਮਿਊਨਿਟੀ ਇਮਿਊਨਿਟੀ ਕਹਿੰਦੇ ਨੇ ਉਹ ਵੀ ਹਿੰਦੁਸਤਾਨ ਦੇ ਵਿੱਚ ਡਿਵੈਲਪ ਹੋ ਰਹੀ ਹੈ ਅਤੇ ਇਸ ਲਈ ਮੇਰੇ ਕਹਿਣ ਦਾ ਭਾਵ ਇਹ ਹੈ ਕਿ ਲੋਕਡਾਊਨ ਸ਼ਾਇਦ ਜ਼ਰੂਰੀ ਸੀ ਇਨਫੈਕਸ਼ਨ ਰੇਟ ਸਲੋ ਕਰਨ ਵਾਸਤੇ ਜਿਹੜਾ ਇਨਫਰਾਸਟ੍ਰਕਚਰ ਹੈ ਉਹਨੂੰ ਬੀਫ ਅਪ ਕਰਨ ਵਾਸਤੇ ਪਰ ਇੱਕ ਲੋਕਡਾਊਨ ਇੱਕ ਵਾਇਰਸ ਨਾਲ ਨਹੀਂ ਲੜ ਸਕਦਾ ਤੁਹਾਨੂੰ ਕੀ ਕਹਿੰਦੇ ਨੇ ਕੈਲੀਬਰੇਟਿਡ ਤਰੀਕੇ ਨਾਲ ਇਸ ਚੀਜ਼ ਨੂੰ ਖੋਲ੍ਹਣਾ ਪਊਗਾ ਔਰ ਆਪਣੇ ਸਮਾਜ ਨੂੰ ਤਿਆਰ ਕਰਨਾ ਪਊਗਾ ਕਿ ਇਹ ਲੰਬਾ ਚੱਲੇਗਾ ਇਹ ਇੱਦਾਂ ਦਾ ਹੈ ਨਹੀਂ ਕਿ 3 ਮਈ ਨੂੰ ਵਾਇਰਸ ਨੇ ਟਾਟਾ ਕਹਿ ਦੇਣਾ ਹੈਗਾ ਕਿ ਟਾਟਾ ਬਾਏ ਬਾਏ ਹੁਣ ਤੁਹਾਡਾ ਲੋਕਡਾਊਨ ਖਤਮ ਹੋ ਗਿਆ ਅਤੇ ਮੈਂ ਚੱਲਿਆ ਹੈਗਾ ਉਹ ਤਾਂ ਵਾਇਰਸ ਨੇ ਤਾਂ ਕਿਤੇ ਨਹੀਂ ਜਾਣਾ ਦ ਵਾਇਰਸ ਇਜ਼ ਵਿਦ ਅਸ ਕੁਐਸਚਨ ਇਜ਼ ਹਾਊ ਬੈਸਟ ਵੀ ਆਰ ਏਬਲ ਟੂ ਡੀਲ ਵਿਦ ਦਿਸ ਨਿਊ ਸਿਚੁਏਸ਼ਨ ਤੁਹਾਡੀ ਸਾਹਿਬ ਮੈਂ ਸਵਾਲ ਇਹ ਕੀਤਾ ਸੀਗਾ ਇਸ ਕਰਕੇ ਕੀਤਾ ਸੀਗਾ ਜਿਹੜਾ ਕਾਂਗਰਸ ਦਾ ਪਲਾਨ ਮੈਂ ਪੁੱਛ ਰਿਹਾ ਤਾਂ ਅਸੀਂ ਤੁਹਾਡੀ ਕਾਂਗਰਸ ਦੀ 11 ਮੈਂਬਰੀ ਕਮੇਟੀ ਬਣੀ ਹੋਈ ਹੈ ਸਲਾਹਕਾਰਾਂ ਦੀ ਉਹਦੇ ਵਿੱਚ ਤੁਸੀਂ ਵੀ ਸ਼ਾਮਿਲ ਹੋ ਤੁਹਾਡੀ ਸਾਹਿਬ ਉਹਦੇ ਵਿੱਚ ਕੀ ਵਿਚਾਰ ਚਰਚਾ ਹੁੰਦੀ ਹੈ ਜੇ ਕੇਂਦਰ ਸਰਕਾਰ ਦਾ ਕੋਈ ਪਲਾਨ ਕਾਮਯਾਬ ਨਹੀਂ ਹੁੰਦਾ ਗਾ ਤੁਹਾਡੀ ਜਿਹੜੀ ਤੁਹਾਡਾ ਜਿਹੜਾ ਕਾਂਗਰਸ ਐਡੀ ਵੱਡੀ ਧਿਰ ਹੈਗੀ ਹੈ ਉਹਦੇ ਕੋਲ ਕੋਈ ਇਹੋ ਜਿਹਾ ਪਲਾਨ ਹੈਗਾ ਆਪਾਂ ਤਾਂ ਦੇਸ਼ ਨੂੰ ਬਚਾਉਣਾ ਨਾ ਦੇਖੋ ਅਸੀਂ ਕੱਲ੍ਹ ਸਾਡੀ ਕਾਂਗਰਸ ਵਰਕਿੰਗ ਕਮੇਟੀ ਦੀ ਵੀ ਬੈਠਕ ਹੋਈ ਸੀਗੀ ਮੀਟਿੰਗ ਹੋਈ ਸੀਗੀ ਲੋਕ ਮਿਲੇ ਸੀਗੇ ਸਾਡੀ ਕੰਸਲਟੇਟਿਵ ਗਰੁੱਪ ਦੀ ਵੀ ਮੀਟਿੰਗ ਹੁੰਦੀ ਹੈਗੀ ਹੈ ਜਿਹਦੇ 'ਚ ਜਿਹਦੇ ਚੇਅਰਮੈਨ ਡਾਕਟਰ ਮਨਮੋਹਨ ਸਿੰਘ ਨੇ 10 ਸਾਲ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਰਹੇ ਨੇ ਉਹਦੇ ਵਿੱਚ ਚਿਦੰਬਰਮ ਸਾਹਿਬ ਨੇ ਜੈਰਾਮ ਰਮੇਸ਼ ਜੀ ਨੇ ਹੋਰ ਉੱਘੀਆਂ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਇਸ ਦੇਸ਼ ਨੂੰ 10 ਸਾਲ ਤੱਕ ਚਲਾਇਆ ਹੈਗਾ ਤੋ 3 ਮੋਟੀ ਮੋਟੀ ਗੱਲਾਂ ਅਸੀਂ ਕਹੀਆਂ ਪਹਿਲੀ ਗੱਲ ਅਸੀਂ ਇਹ ਕਹੀ ਹੈ ਕਿ ਇੱਕ ਗ੍ਰੇਡਿਡ ਤਰੀਕੇ ਨਾਲ ਇੱਕ ਬਹੁਤ ਹੀ ਕੈਲੀਬਰੇਟਿਡ ਤਰੀਕੇ ਨਾਲ ਲੋਕਡਾਊਨ ਖੋਲ੍ਹਣ ਦੀ ਲੋੜ ਹੈਗੀ ਜਿਹਦੇ 'ਚ ਤੁਸੀਂ ਡਿਸਟ੍ਰਿਕਟਸ ਨੂੰ ਗ੍ਰੇਡ ਕਰਕੇ ਏ ਬੀ ਔਰ ਸੀ ਜਿੰਨਾ ਜਿੱਥੇ ਇਨਫੈਕਸ਼ਨ ਨਹੀਂ ਹੋਈ ਹੈਗੀ ਹੈ ਉਹਨਾਂ ਨੂੰ ਪਹਿਲਾਂ ਖੋਲ੍ਹੋ ਜਿਹੜੇ ਜਿੰਨਾ 'ਚ ਇਨਫੈਕਸ਼ਨ ਹੋਈ ਹੈ ਲੋਕ ਰਿਕਵਰ ਕਰਦੇ ਨੇ
ਜਿਵੇਂ ਆਪਣੇ ਨਵਾਂ ਸ਼ਹਿਰ ਹੈ, ਨਵਾਂ ਸ਼ਹਿਰ ਬਹੁਤ ਮੇਰੇ ਹਲਕੇ ਦੇ ਵਿੱਚ ਹੈਗਾ। ਮੈਂ ਆ ਰਿਹਾ ਜੀ, ਉਸ 'ਤੇ ਆ ਰਿਹਾ, ਨਵਾਂ ਸ਼ਹਿਰ ਦਾ ਸਵਾਲ ਲਊਂਗਾ ਤੁਹਾਡੇ ਤੋਂ, ਮੈਂ ਜ਼ਰੂਰ ਲਊਂਗਾ। ਬੜੇ ਕੇਸ ਉੱਥੇ ਆਏ ਸੀਗੇ, ਰੋਪੜ ਦੇ ਵਿੱਚ ਵੀ ਹੁਣ ਕਿਆ ਕਹਿੰਦੇ ਨੇ ਕੋਈ ਕੇਸ ਨਹੀਂ ਰਿਹਾ। ਸੋ ਇੱਕ ਕੈਲੀਬਰੇਟਡ ਤਰੀਕੇ ਨਾਲ ਤੁਹਾਨੂੰ ਇਕਾਨਮੀ ਨੂੰ ਖੋਲ੍ਹਣ ਦੀ ਲੋੜ। ਦੂਜਾ, ਜਿਹੜੇ ਮਾਈਗ੍ਰੈਂਟ ਨੇ, ਜਿਹੜੇ ਸਾਡੇ ਮਜ਼ਦੂਰ ਨੇ, ਜਿਹੜੇ ਸੜਕਾਂ 'ਤੇ ਨੇ, ਜਿਹੜੇ ਆਪਣੇ ਘਰ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਆਪਾਂ ਜ਼ੋਰ ਜ਼ਬਰਦਸਤੀ ਰੱਖਣ ਦੀ ਕੋਸ਼ਿਸ਼ ਨਾ ਕਰੀਏ। ਜੇ ਅਸੀਂ ਬੱਚਿਆਂ ਨੂੰ ਲੈਣ ਵਾਸਤੇ, ਔਰ ਅੱਛੀ ਗੱਲ ਹੈਗੀ ਹੈ ਬੱਚਿਆਂ ਨੂੰ ਲੈਣ ਵਾਸਤੇ ਕੋਟਾ ਬੱਸਾਂ ਭੇਜ ਸਕਦੇ ਹੈਗੇ ਹੈ, ਤਾਂ ਅਸੀਂ ਕਿਉਂ ਨਹੀਂ ਰੇਲ ਗੱਡੀਆਂ ਚਲਾ ਸਕਦੇ ਫਿਜ਼ੀਕਲ ਡਿਸਟੈਂਸਿੰਗ ਮੇਨਟੇਨ ਕਰਦੇ ਹੋਏ, ਪੁਆਇੰਟ ਟੂ ਪੁਆਇੰਟ, ਜਿਹਦੇ ਨਾਲ ਇਹ ਜਿਹੜੇ ਮਜ਼ਦੂਰ ਨੇ ਇਹ ਵੀ ਆਪਣੇ ਘਰ ਜਾ ਸਕਣ। ਜਿਹੜੀ ਤੀਜੀ ਚੀਜ਼ ਅਸੀਂ ਸੁਜੈਸਟ ਕੀਤੀ ਹੈ ਕਿ ਇੱਕ ਫਾਈਨੈਂਸ਼ੀਅਲ ਪੈਕੇਜ ਦੇਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਸਾਰੇ ਮੁਲਕਾਂ ਨੂੰ ਦੇਖੋ ਤਾਂ ਕਿਸੇ ਨੇ 5% ਆਪਣੀ ਜੀ ਡੀ ਪੀ, ਕਿਸੇ ਨੇ 7% ਆਪਣੀ ਜੀ ਡੀ ਪੀ, ਕਿਸੇ ਨੇ 8% ਆਪਣੀ ਜੀ ਡੀ ਪੀ ਦਾ ਫਾਈਨੈਂਸ਼ੀਅਲ ਸਟਿਮੂਲਸ ਦਿੱਤਾ ਹੈ। ਹਿੰਦੁਸਤਾਨ ਦੀ ਸਰਕਾਰ ਨੇ ਅਜੇ ਸਿਰਫ 0.7% ਆਪਣੀ ਜੀ ਡੀ ਪੀ ਦਾ ਇਕਨੋਮਿਕ ਸਟਿਮੂਲਸ ਦਿੱਤਾ ਹੈਗਾ। 1,70,000 ਕਰੋੜ ਰੁਪਏ ਦਾ ਪੈਕੇਜ ਦਿੱਤਾ ਹੈ, ਉਹ ਵੀ ਅਜੇ ਪੂਰੀ ਤਰ੍ਹਾਂ ਇੰਪਲੀਮੈਂਟ ਨਹੀਂ ਹੋਇਆ, ਔਰ ਉਹਦੇ ਨਾਲ ਹਿੰਦੁਸਤਾਨ ਦੀ ਇਕੋਨਮੀ ਰਿਵਾਈਵ ਹੋਣ ਵਾਲੀ ਨਹੀਂ ਹੈ। ਆਹ ਤਿੰਨ ਵੱਡੀਆਂ ਗੱਲਾਂ ਅਸੀਂ ਸਰਕਾਰ ਨੂੰ ਪਿਛਲੇ 1 ਮਹੀਨੇ ਦੇ ਵਿੱਚ ਕਹੀਆਂ। ਤੁਸੀਂ ਸਰ ਇਕਨੋਮਿਕ ਪੈਕੇਜ ਦੀ ਗੱਲ ਕੀਤੀ ਹੈ ਤੁਹਾਡੀ ਸਾਹਿਬ, ਤੁਸੀਂ ਪੰਜਾਬ ਦੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਹੋ, ਪੰਜਾਬ ਦੇ ਮੁੱਖ ਮੰਤਰੀ ਵਾਰ ਵਾਰ ਇਹ ਮੰਗ ਕਰਦੇ ਪਏ ਇਕਨੋਮਿਕ ਪੈਕੇਜ ਦੀ, ਪੰਜਾਬ ਦੇ ਸੰਦਰਭ ਵਿੱਚ ਕੁਝ ਕਹਿਣਾ ਚਾਹੋਗੇ ਤੁਹਾਡੀ ਸਾਹਿਬ ਕੇਂਦਰ ਸਰਕਾਰ ਨੂੰ? ਦੇਖੋ ਕੈਪਟਨ ਅਮਰਿੰਦਰ ਸਿੰਘ ਜੀ ਬਿਲਕੁਲ ਗੱਲ ਠੀਕ ਕਹਿ ਰਹੇ, ਸਿਰਫ ਪੰਜਾਬ ਦਾ ਹੀ ਨਹੀਂ ਬਾਕੀ ਸੂਬਿਆਂ ਦਾ ਵੀ ਹਾਲ ਬਹੁਤ ਖਰਾਬ ਹੋ ਰਿਹਾ ਹੈਗਾ, ਕਿਉਂਕਿ ਰੈਵਨਿਊ ਦੇ ਜਿਹੜੇ ਸਰੋਤ ਨੇ ਉਹ ਸਾਰੇ ਸਰੋਤ ਬੰਦ ਹੋ ਗਏ। ਹੁਣ ਕਾਂਗਰਸ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਬੋਲਦੇ ਨੇ, ਭਾਜਪਾ ਦੇ ਮੁੱਖ ਮੰਤਰੀ ਬੋਲ ਨਹੀਂ ਸਕਦੇ, ਪਰ ਜਿਹੜੀ ਭਾਜਪਾ ਸ਼ਾਸਿਤ ਸੂਬੇ ਨੇ ਉੱਥੇ ਵੀ ਕੋਈ ਹਾਲ ਕੋਈ ਬਹੁਤ ਚੰਗਾ ਨਹੀਂ ਹੈ। ਅਤੇ ਇਸ ਲਈ ਸੈਂਟਰਲ ਗਵਰਨਮੈਂਟ ਨੂੰ ਸੂਬਿਆਂ ਨੂੰ ਕੋਵਿਡ-19 ਦੇ ਖਿਲਾਫ ਲੜਨ ਵਾਸਤੇ ਪੈਸਾ ਦੇਣ ਦੀ ਲੋੜ ਹੈਗੀ ਹੈ। GST ਦੀ ਜਿਹੜੀ ਉਹਨਾਂ ਦੀ ਕੰਪਨਸੇਸ਼ਨ ਬਣਦੀ ਹੈ ਉਹ ਰਿਲੀਜ਼ ਕਰਨ ਦੀ ਲੋੜ ਹੈ। ਕੁਛ ਇਕਨੋਮਿਕ ਐਕਟੀਵਿਟੀ ਉੱਥੇ ਸੂਬਿਆਂ ਦੇ ਵਿੱਚ ਖੁੱਲ੍ਹਣੀ ਚਾਹੀਦੀ ਹੈਗੀ ਹੈ, ਜਿਹਦੇ ਨਾਲ ਸਰਕਾਰ ਕੋਲ ਰੈਵਨਿਊ ਆਉਣਾ ਸ਼ੁਰੂ ਹੋਵੇ। ਇਹ ਮੈਂ ਤੁਹਾਨੂੰ ਇਸ ਲਈ ਦੱਸ ਰਿਹਾ ਹੈਗਾ ਕਿ 23 ਮਾਰਚ ਨੂੰ ਅਸੀਂ ਹਿੰਦੁਸਤਾਨ ਦਾ 30,42,000 ਕਰੋੜ ਦਾ ਬਜਟ ਅਪਰੂਵ ਕੀਤਾ ਸੀਗਾ, ਔਰ ਜੇ ਤੁਸੀਂ ਕੇਂਦਰ ਸਰਕਾਰ ਔਰ ਸਾਰੇ ਸੂਬੇ ਦੀ ਸਰਕਾਰਾਂ ਦੇ ਬਜਟ ਨੂੰ ਇਕੱਠਾ ਕਰੋ ਤੇ 80,00,000 ਕਰੋੜ ਰੁਪਇਆ ਬਣਦਾ। ਅਜੇ ਸਾਲ ਦਾ ਬਿਲਕੁਲ ਸ਼ੁਰੂਆਤ ਹੈਗੀ ਹੈ, ਪਹਿਲਾ ਹੀ ਮਹੀਨਾ ਲੰਘਿਆ ਹੈਗਾ। ਇਹ ਮੈਂ ਸਮਝ ਸਕਦਾ ਹੈਗਾ ਕਿ ਜੋ ਪ੍ਰੋਜੈਕਟਡ ਰੈਵਨਿਊ ਹੈ ਉਹ ਪ੍ਰੋਜੈਕਟਡ ਰੈਵਨਿਊ ਇੰਨਾ ਨਹੀਂ ਆਏਗਾ, ਪਰ ਸਰਕਾਰ ਦੇ ਜਿਹੜੇ ਖਰਚੇ ਨੇ, ਜਿਹੜੇ ਫਜ਼ੂਲ ਖਰਚੇ ਨੇ, ਉਹਨਾਂ ਦੀ ਰੈਸ਼ਨਲਾਈਜੇਸ਼ਨ ਕਰਕੇ, ਜਿਵੇਂ ਦਿੱਲੀ ਦੇ ਰਾਜਪਥ ਨੂੰ ਰੀਡਿਵੈਲਪ ਕਰਨ ਦੀ ਕੀ ਲੋੜ ਹੈ, ਜਿਹਨੂੰ ਸੈਂਟਰਲ ਵਿਸਤਾ ਕਹਿੰਦੇ ਨੇ, ਉੱਥੇ ਤੁਸੀਂ ਪ੍ਰਧਾਨ ਮੰਤਰੀ ਦਾ ਨਵਾਂ ਆਵਾਸ ਬਣਾਉਣਾ ਹੈਗਾ, ਪਾਰਲੀਮੈਂਟ ਹਾਊਸ ਬਣਾਉਣਾ ਹੈਗਾ, 20,000 ਕਰੋੜ ਰੁਪਇਆ ਤੁਸੀਂ ਉਸ 'ਤੇ ਖਰਚਣ ਲੱਗੇ ਹੋ, ਉਹਨੂੰ ਤੁਸੀਂ ਕਿਉਂ ਨਹੀਂ ਰੱਦ ਕਰ ਸਕਦੇ, ਉਹਨੂੰ ਤੁਸੀਂ ਕਿਉਂ ਨਹੀਂ ਡੈਫਰ ਕਰ ਸਕਦੇ? ਉਸੇ ਤਰ੍ਹਾਂ ਨਾਲ ਜਿਹੜੇ ਗੈਰ ਜ਼ਰੂਰੀ ਖਰਚੇ ਨੇ ਸਰਕਾਰ ਦੇ, ਉਹਨਾਂ ਨੂੰ ਈਜ਼ਲੀ ਤੁਸੀਂ ਡੈਫਰ ਕਰ ਸਕਦੇ ਹੈਗੇ ਹੋ। ਤਾਂ ਪਹਿਲਾ ਕੰਮ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਇਹ ਕਰਨਾ ਚਾਹੀਦਾ ਸੀਗਾ ਕਿ ਇੱਕ ਐਕਸਪੈਂਡੀਚਰ ਰੈਸ਼ਨਲਾਈਜੇਸ਼ਨ ਕਮਿਸ਼ਨ ਬਣਾਉਣੀ ਚਾਹੀਦੀ ਸੀ, ਜਿਹਦੀ ਹੁਣ ਤੱਕ ਰਿਪੋਰਟ ਆ ਜਾਣੀ ਚਾਹੀਦੀ ਸੀ ਕਿ ਪੂਰੇ ਕੇਂਦਰ ਸਰਕਾਰ ਦੇ ਵਿੱਚ, ਔਰ ਸਾਰੀ ਰਾਜ ਸਰਕਾਰਾਂ ਨੂੰ ਵੀ ਉਹੀ ਕੰਮ ਕਰਨਾ ਚਾਹੀਦਾ ਕਿ ਆਹ ਜਿਹੜੇ ਖਰਚੇ ਨੇ ਇਹ ਗੈਰ ਜ਼ਰੂਰੀ ਖਰਚੇ ਨੇ, ਜਾਂ ਇਹ ਅਗਲੇ ਸਾਲ ਹੋ ਸਕਦੇ ਨੇ, ਜਾਂ ਉਸ ਤੋਂ ਅਗਲੇ ਸਾਲ ਹੋ ਸਕਦੇ ਨੇ, ਔਰ ਉਹ ਜਿਹੜੇ ਪੈਸੇ ਅਸੀਂ ਬਚਾਵਾਂਗੇ ਉਸ ਪੈਸੇ ਨੂੰ ਅਸੀਂ ਆਪਣੇ ਹੈਲਥ ਇਨਫਰਾਸਟ੍ਰਕਚਰ ਦੇ ਉੱਪਰ ਕੋਵਿਡ-19 ਦੇ ਖਿਲਾਫ ਲੜਾਈ ਲੜਨ ਵਾਸਤੇ ਲਾਵਾਂ। ਤੁਹਾਡੀ ਸਾਹਿਬ, ਮੈਂ ਤੁਹਾਡੇ ਬਿਆਨ ਦੀ ਸ਼ਲਾਘਾ ਕਰਦਾ। ਤੁਸੀਂ ਕਹਿ ਰਹੇ ਹੋ ਕਿ ਕੇਂਦਰ ਸਰਕਾਰ ਨੂੰ ਆਪਦੇ ਖਰਚੇ ਘਟਾਉਣੇ ਚਾਹੀਦੇ, ਸੂਬਾ ਸਰਕਾਰ ਨੂੰ ਘਟਾਉਣੇ ਚਾਹੀਦੇ ਆ। ਮੈਂ ਫਿਰ ਪੰਜਾਬ 'ਤੇ ਆ ਰਿਹਾ। ਪੰਜਾਬ ਦੇ ਵਿੱਚ ਕੈਪਟਨ ਸਰਕਾਰ ਨੇ ਵੀ ਬੋਰਡਾਂ ਕਾਰਪੋਰੇਸ਼ਨਾਂ ਦੇ ਸੀਨੀਅਰ ਉਪ ਚੇਅਰਮੈਨ, ਉਹਨਾਂ ਦੇ ਅਹੁਦਿਆਂ ਨੂੰ ਬਹਾਲ ਕਰ ਦਿੱਤਾ, ਉਹਨਾਂ ਨੂੰ ਕਿਉਂ ਨਹੀਂ ਕੁਛ ਕਹਿੰਦੇ ਤੁਸੀਂ ਤੁਹਾਡੀ ਸਾਹਿਬ? ਦੇਖੋ, ਮੈਂ ਜਦੋਂ ਅਸੀਂ ਇੰਨੀ ਵੱਡੀ ਮਹਾਂਮਾਰੀ ਦੇ ਖਿਲਾਫ ਲੜਨ ਦੀ ਗੱਲ ਕਰਦੇ ਹਾਂ ਤਾਂ ਜਿਹੜੀ ਸੇਵਿੰਗ ਹੈਗੀ ਹੈ, ਜਿਹੜੇ ਪੈਸੇ ਵੀ ਸਾਨੂੰ ਚਾਹੀਦੇ ਨੇ, ਉਹ ਪੈਸਾ ਵੀ ਕਿਆ ਕਹਿੰਦੇ ਨੇ ਇਹੋ ਜਿਹਾ ਚਾਹੀਦਾ ਜਿਹੜਾ ਸਬਸਟੈਂਟਿਵ ਹੋਵੇ। ਹੁਣ ਜਿਵੇਂ ਕੇਂਦਰ ਸਰਕਾਰ ਨੇ ਫੈਸਲਾ ਕੀਤਾ ਕਿ ਸਾਰੇ ਜਿਹੜੇ MP ਨੇ ਉਹਨਾਂ ਦੇ MP-LED ਫੰਡ ਬੰਦ ਕਰ ਦੇਣੇ, ਹੁਣ 30,42,000 ਕਰੋੜ 'ਚੋਂ ਉਹ MP-LED ਫੰਡ ਸਿਰਫ 3,900 ਕਰੋੜ ਬਣਦਾ ਹੈਗਾ, 3,700 ਕਰੋੜ ਰੁਪਇਆ।
ਉਹ ਵੀ 780 MPs ਨੇ ਖਰਚ ਕਰਨਾ ਸੀਗਾ ਇੱਕ ਸਾਲ 'ਚ ਔਰ ਉਹ ਪੈਸਾ ਜ਼ਮੀਨੀ ਤੌਰ ਪੱਧਰ ਦੇ ਉੱਪਰ ਜਿੱਥੇ ਗੁਰਬਤ ਹੈ ਜਿੱਥੇ ਲੋੜ ਹੈਗੀ ਹੈ ਜਿੱਥੇ ਮਾਈਕਰੋ ਇੰਟਰਵੈਂਸ਼ਨ ਦੀ ਲੋੜ ਹੈ ਕਿਸੇ ਹਸਪਤਾਲ ਦੇ ਵਿੱਚ ਵੈਂਟੀਲੇਟਰ ਦੇਣ ਦੀ ਲੋੜ ਹੈ ਕਿਤੇ ਐਂਬੂਲੈਂਸ ਦੇਣ ਦੀ ਲੋੜ ਹੈ ਇਹ ਪੈਸਾ ਜ਼ਮੀਨੀ ਪੱਧਰ ਦੇ ਉੱਪਰ ਜਿਹੜਾ ਮੈਡੀਕਲ ਔਰ ਇਕਨੋਮਿਕ ਡਿਸਟ੍ਰੈਸ ਹੈ ਉਹਨੂੰ ਉਸ ਤੋਂ ਨਜਾਤ ਦਿਵਾਉਣ ਵਾਸਤੇ ਉਸ ਨੂੰ ਉਸ 'ਤੇ ਠੱਲ ਪਾਉਣ ਵਾਸਤੇ ਖਰਚਿਆ ਜਾਣਾ ਸੀਗਾ ਤੋ ਇਸ ਲਈ ਤੁਸੀਂ ਕਹਿ ਕਹਿੰਦੇ ਨੇ ਉਹ ਪੈਸਾ ਐਮ ਪੀਜ਼ ਤੋਂ ਲੈ ਲਿਆ ਪਰ ਜੇ ਤੁਸੀਂ ਦੇਖੋ ਤਾਂ 3700 ਕਰੋੜ ਰੁਪਇਆ 30,42,000 ਕਰੋੜ ਰੁਪਏ 'ਚ ਕੀ ਹੁੰਦਾ ਹੈਗਾ ਇੱਕ ਆ ਹੁਣੇ ਰਿਪੋਰਟ ਆਈ ਹੈਗੀ ਹੈ ਇੱਕ ਅਖਬਾਰ 'ਚ ਛਪਿਆ ਸੀਗਾ 95,000 ਕਰੋੜ ਰੁਪਇਆ ਅਗਲੇ 6 ਮਹੀਨੇ ਦੇ ਖਰਚੇ ਕੱਢ ਕੇ 15 ਜਿਹੜੀਆਂ ਸੈਂਟਰਲ ਪਬਲਿਕ ਸੈਕਟਰ ਐਂਟਰਪ੍ਰਾਈਜ਼ ਨੇ ਉਹਨਾਂ ਕੋਲ ਐਕਸੈਸ ਪਿਆ ਹੈਗਾ ਉਹ ਪੈਸਾ ਵਾਪਸ ਲੈਣ ਦੀ ਲੋੜ ਹੈਗੀ ਹੈ ਤੋ ਇਸੇ ਤਰ੍ਹਾਂ 'ਚ ਟੋਕਨਿਜ਼ਮ ਕਰਨ ਦੀ ਜਗ੍ਹਾ ਸੂਬਿਆਂ ਦੇ ਵਿੱਚ ਵੀ ਟੋਕਨਿਜ਼ਮ ਨਾਲ ਨਹੀਂ ਕੰਮ ਕਰ ਚੱਲਣਾ ਜਿੱਥੇ ਸਬਸਟੈਂਟਿਵ ਬਚਤ ਹੋ ਸਕਦੀ ਹੈਗੀ ਹੈ ਜਿਹੜੇ ਫੰਡਸ ਡਾਈਵਰਟ ਕੀਤੇ ਜਾ ਸਕਣ ਮੈਡੀਕਲ ਇਨਫਰਾਸਟ੍ਰਕਚਰ ਦੇ ਉੱਪਰ ਉਹਨਾਂ ਨੂੰ ਲੱਭਣ ਦੀ ਲੋੜ ਹੈ ਤੁਹਾਡੀ ਕਮੇਟੀ ਇਹਨਾਂ 'ਤੇ ਵੀ ਕੰਮ ਕਰ ਰਹੀ ਹੈ ਕਿ ਜਿੱਥੇ ਤੁਹਾਡੀਆਂ ਸਰਕਾਰਾਂ ਹੈਗੀਆਂ ਜਾਂ ਜਿੱਥੇ ਤੁਹਾਡੀ ਕੋਲੀਸ਼ਨ ਗੌਰਮੈਂਟ ਹੈਗੀ ਹੈ ਉੱਥੇ ਵੀ ਇਹੋ ਹੀ ਸਟ੍ਰੈਟਜੀ ਅਪਣਾਈ ਜਾਵੇ ਜਾਂ ਉਹਨਾਂ ਨੂੰ ਆਪਦੇ ਮੁੱਖ ਮੰਤਰੀਆਂ ਨੂੰ ਕਿਹਾ ਜਾਵੇ ਤੁਹਾਡੀ ਪਾਰਟੀ ਨਾਲ ਜਿਹੜੇ ਸੰਬੰਧਿਤ ਹੈਗੇ ਆ ਵੀ ਆਪਦੇ ਖਰਚੇ ਘਟਾਓ ਅਸੀਂ ਆਪਣੇ ਮੁੱਖ ਮੰਤਰੀਆਂ ਨੂੰ ਜਾਂ ਆਪਣੇ ਜਿਹੜੀ ਸੂਬੇ ਸਰਕਾਰਾਂ ਨੇ ਉਹਨਾਂ ਨੂੰ ਇਹ ਰਾਏ ਦਿੱਤੀ ਹੈ ਕਿ ਉਹਨਾਂ ਦੀ ਜਿਹੜੀ ਫਾਈਨੈਂਸ਼ੀਅਲ ਪੋਜੀਸ਼ਨ ਹੈ ਉਹਦੇ ਬਾਰੇ ਜੇ ਸਾਨੂੰ ਕੁਝ ਵੇਰਵਾ ਦੇ ਸਕਣ ਕਿ ਇਸ ਸਮੇਂ ਉਹਨਾਂ ਦੀ ਕੀ ਪੋਜੀਸ਼ਨ ਹੈਗੀ ਹੈ ਔਰ ਫਿਰ ਕਿਉਂਕਿ ਸਾਡੀ ਮੈਨੀਫੈਸਟੋ ਕਮੇਟੀਜ਼ ਬਣੀਆਂ ਹੋਈਆਂ ਨੇ ਸਾਡੇ ਅਖਿਲ ਭਾਰਤੀ ਕਾਂਗਰਸ ਕਮੇਟੀ ਦਾ ਇੱਕ ਪੂਰਾ ਸੈਟਅਪ ਹੈਗਾ ਔਰ ਜਿੱਥੇ ਲੋੜ ਪਏਗੀ ਉੱਥੇ ਉਹਨਾਂ ਨੂੰ ਵੀ ਅਸੀਂ ਇਹੀ ਰਾਏ ਦੇਵਾਂਗੇ ਔਰ ਉਹ ਕਰ ਵੀ ਰਹੇ ਹੋਣਗੇ ਕਿਉਂਕਿ ਹਰ ਮੁੱਖ ਮੰਤਰੀ ਨੂੰ ਇਹ ਚਿੰਤਾ ਹੈਗੀ ਹੈ ਕਿ ਬਈ ਪੈਸਾ ਆ ਨਹੀਂ ਰਿਹਾ ਖਰਚੇ ਘੱਟ ਨਹੀਂ ਰਹੇ ਤੋ ਜਦ ਤੱਕ ਖਰਚੇ ਨਹੀਂ ਘਟਾਵਾਂਗੇ ਤੁਹਾਡੇ ਹਲਕੇ ਦਾ ਵੀ ਮੈਂ ਸਵਾਲ ਲੈਣਾ ਤੁਸੀਂ ਨਵਾਂ ਸ਼ਹਿਰ ਦਾ ਜ਼ਿਕਰ ਕੀਤਾ ਹੈਗਾ ਨਵਾਂ ਸ਼ਹਿਰ ਤੋਂ ਬਹੁਤ ਸਵਾਲ ਉੱਠੇ ਸੀਗੇ ਤੇ ਮਨੀਸ਼ ਤਿਵਾੜੀ ਹੋਰਾਂ ਦਾ ਹਲਕਾ ਨਵਾਂ ਸ਼ਹਿਰ ਤੋਂ ਜਿਹੜੇ ਸਵਾਲ ਉੱਠੇ ਸੀ ਨਵਾਂ ਸ਼ਹਿਰ ਨੇ ਉਸ ਸਵਾਲਾਂ ਦਾ ਜਵਾਬ ਕੀਤਾ ਤੇ ਬਤੌਰ ਮੈਂਬਰ ਪਾਰਲੀਮੈਂਟ ਮਨੀਸ਼ ਤਿਵਾੜੀ ਉਹਨਾਂ ਸਵਾਲਾਂ ਦੇ ਜਵਾਬ ਕੀ ਦੇਣਗੇ ਮੇਰਾ ਸਵਾਲ ਪ੍ਰਵਾਸੀ ਭਾਰਤੀਆਂ ਨਾਲ ਸੰਬੰਧਿਤ ਹੋਵੇਗਾ ਬ੍ਰੇਕ ਤੋਂ ਬਾਅਦ ਵਾਪਸ ਆ ਰਿਹਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਕੋਰੋਨਾ ਵਾਇਰਸ ਖਿਲਾਫ ਨਜਿੱਠਣ ਲਈ ਕਾਂਗਰਸ ਕੋਲ ਕਿਹੜਾ ਪਲਾਨ ਹੈਗਾ ਉਸੇ ਪਲਾਨ ਦਾ ਹੀ ਜ਼ਿਕਰ ਕਰ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਹੈ ਮਨੀਸ਼ ਤਿਵਾੜੀ ਸਾਹਿਬ ਤੁਸੀਂ ਨਵਾਂ ਸ਼ਹਿਰ ਦਾ ਜ਼ਿਕਰ ਕੀਤਾ ਸੀ ਨਵਾਂ ਸ਼ਹਿਰ ਫਿਲਹਾਲ ਜੋ ਸਾਡੇ ਕੋਲ ਰਿਪੋਰਟਸ ਹੈਗੀਆਂ ਕਿ ਉਹ ਕੋਰੋਨਾ ਫਰੀ ਹੋ ਚੁੱਕਿਆ ਹੈ ਪਰ ਉਸਦੇ ਬਾਵਜੂਦ ਸਾਵਧਾਨੀਆਂ ਰੱਖਣ ਦੀ ਜ਼ਰੂਰਤ ਹੈਗੀ ਹੈ ਕੁਝ ਟੈਸਟ ਆ ਜਿਹੜੇ ਪੈਂਡਿੰਗ ਵੀ ਹੋ ਸਕਦੇ ਤੁਹਾਡੇ ਕੋਲ ਵੀ ਰਿਪੋਰਟਾਂ ਹੋਣਗੀਆਂ ਹੋ ਤਿਵਾੜੀ ਸਾਹਿਬ ਮੇਰਾ ਸਵਾਲ ਇਹ ਆ ਜਿਹੜਾ ਸਵਾਲ ਉੱਥੋਂ ਚੁੱਕਿਆ ਗਿਆ ਸੀਗਾ ਪ੍ਰਵਾਸੀ ਭਾਰਤੀਆਂ ਬਾਰੇ ਉਸ ਸਵਾਲ ਦਾ ਕੀ ਜਵਾਬ ਦੇਵੋਗੇ ਪਠਲਾਵਾ ਪਿੰਡ ਤੋਂ ਜਿਹੜਾ ਸਵਾਲ ਉੱਠਿਆ ਸੀਗਾ ਦੇਖੋ ਕਿਸੇ ਨੂੰ COVID-19 ਵਾਸਤੇ ਦੋਸ਼ੀ ਠਹਿਰਾਉਣਾ ਇਹ ਬਿਲਕੁਲ ਠੀਕ ਗੱਲ ਨਹੀਂ ਹੈਗੀ ਕਿਸੇ ਦਾ ਕੋਈ ਦੋਸ਼ ਨਹੀਂ ਹੈ ਕਿ ਜੇ ਕੋਈ ਉਹਨੂੰ ਵਾਇਰਲ ਇਨਫੈਕਸ਼ਨ ਹੋ ਜੇ ਉਹਨੇ ਕੋਈ ਵਾਇਰਲ ਇਨਫੈਕਸ਼ਨ ਨੂੰ ਇਨਵਾਈਟ ਥੋੜ੍ਹੀ ਕੀਤਾ ਸੀਗਾ ਅਤੇ ਉਹੀ ਮੈਂ ਗੱਲ ਤੁਹਾਨੂੰ ਕਹਿ ਰਿਹਾ ਹੈਗਾ ਕਿ ਯੂਨੀਅਨ ਹੋਮ ਸੈਕਟਰੀ ਨੇ ਆਪਣਾ 25 ਮਾਰਚ ਨੂੰ ਚਿੱਠੀ ਲਿਖੀ ਸਾਰੇ ਸੂਬਿਆਂ ਨੂੰ ਕਿ 17 ਜਨਵਰੀ ਤੋਂ ਲੈ ਕੇ 23 ਮਾਰਚ ਤੱਕ 1,15,000 ਲੋਕ ਬਾਹਰੋਂ ਹਿੰਦੁਸਤਾਨ ਦੇ ਵਿੱਚ ਆਏ ਨੇ ਤੁਸੀਂ ਇਹਨਾਂ ਨੂੰ ਟਰੈਕ ਕਰੋ ਇਹ ਕੌਣ ਨੇ ਕਿੱਥੇ ਗਏ ਨੇ ਇਹਨਾਂ ਦੇ ਕੰਟੈਕਟਸ ਕੀ ਹੈਗੇ ਨੇ ਜਿਹਦੇ ਨਾਲ ਕਿ ਅਸੀਂ COVID-19 ਨੂੰ ਰੋਕ ਸਕੀਏ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇ ਤੁਸੀਂ ਇਹਨਾਂ ਦੀ ਸਕਰੀਨਿੰਗ ਕਰ ਰਹੇ ਸੀਗੇ ਅਤੇ ਕਿਸ ਤਰ੍ਹਾਂ ਦੀ ਸਕਰੀਨਿੰਗ ਸੀਗੀ ਉਹ ਕਿ ਤੁਹਾਨੂੰ ਫਿਰ ਸੂਬਿਆਂ ਨੂੰ ਕਹਿਣਾ ਪਿਆ ਕਿ ਇਹਨਾਂ ਨੂੰ ਟਰੈਕ ਕਰੋ ਇਹਨਾਂ ਦੀ ਕੰਟੈਕਟ ਟਰੇਸਿੰਗ ਕਰੋ ਪਤਾ ਕਰੋ ਇਹਨਾਂ ਨੂੰ ਘਰੇ ਕੁਆਰੰਟਾਈਨ ਕਰੋ ਸੋ ਇਸ ਲਈ ਜਿਹੜਾ ਇਨੀਸ਼ੀਅਲ ਰਿਸਪੋਂਸ ਸੀ ਔਰ ਮੈਂ ਇਹ ਨਹੀਂ ਕਹਿ ਰਿਹਾ ਕਿ ਕੇਂਦਰ ਸਰਕਾਰ ਨੇ ਕੋਈ ਅਣਗਹਿਲੀ ਕੀਤੀ ਹੈ ਕਿ ਸ਼ਾਇਦ ਉਹਨਾਂ ਨੂੰ ਵੀ ਉਸ ਸਮਾਂ ਪੂਰੀ ਤਰ੍ਹਾਂ ਸਮਝ ਨਾ ਆਇਆ ਹੋਵੇ ਮੈਂ ਥੋੜ੍ਹਾ ਜਿਹਾ ਰੋਕ ਰਿਹਾ ਤੁਹਾਡੀ ਸਾਹਿਬ ਤੁਹਾਨੂੰ ਥੋੜ੍ਹਾ ਜਿਹਾ ਰੋਕ ਰਿਹਾ ਤੁਸੀਂ ਫੋਰਨ ਟੂਰ 'ਤੇ ਸੀ ਤੁਸੀਂ ਬਾਹਰ ਗਏ ਹੋਏ ਸੀਗੇ ਤੁਸੀਂ ਕਿੰਨੀਆਂ ਤਰੀਕਾਂ ਵਿੱਚ ਵਾਪਸ ਆਏ ਸੀਗੇ ਉਦੋਂ ਕੀ ਸਕਰੀਨਿੰਗ ਸ਼ੁਰੂ ਹੋ ਚੁੱਕੀ ਸੀ ਭਾਰਤ ਵਿੱਚ ਜਾਂ ਨਹੀਂ ਦੇਖੋ ਮੈਂ ਇੱਕ ਕਾਨਫਰੰਸ ਵਾਸਤੇ ਬੈਂਕਕ ਗਿਆ ਸੀਗਾ ਔਰ 23-24 ਜਨਵਰੀ ਨੂੰ ਮੈਂ ਵਾਪਸ ਆਇਆ ਸੀਗਾ ਔਰ ਜਦ ਤੱਕ ਚਾਹੇ 24 ਜਨਵਰੀ ਨੂੰ ਜਾਂ 23 ਜਨਵਰੀ ਨੂੰ ਅਤੇ ਜਿੱਥੇ ਤੱਕ ਮੇਰੀ ਯਾਦਦਾਸ਼ਤ ਹੈ ਜੇ ਕੋਈ ਥਰਮਲ ਸਕੈਨਰ ਸਰਕਾਰ ਨੇ ਏਅਰਪੋਰਟ 'ਤੇ ਲਗਾਏ ਹੋਣ ਤਾਂ ਮੈਨੂੰ ਯਾਦ ਨਹੀਂ ਹੈ ਪਰ ਕੋਈ ਫਿਜ਼ੀਕਲ ਸਕਰੀਨਿੰਗ ਤਦ ਤੱਕ ਸ਼ੁਰੂ ਨਹੀਂ ਹੋਈ ਸੀਗੀ
ਕੋਈ ਫਾਰਮ ਫੁਰਮ ਵੀ ਭਰਨ ਨੂੰ ਨਹੀਂ ਕਿਹਾ ਗਿਆ ਸੀਗਾ। ਸੋ ਇਸ ਲਈ ਮੈਂ ਸਰਕਾਰ ਦੀ ਗੱਲ ਮੰਨਣ ਨੂੰ ਤਿਆਰ ਹੈ ਕਿ ਹੋ ਸਕਦਾ ਕਿ 17 ਜਨਵਰੀ ਤੋਂ ਉਹਨਾਂ ਨੇ ਕੁਛ ਥਰਮਲ ਸਕੈਨਰਸ ਵਗੈਰਾ ਲਗਾਏ ਹੋਣ ਲੋਕਾਂ ਦੇ ਟੈਂਪਰੇਚਰ ਵਗੈਰਾ ਚੈੱਕ ਕਰਨ ਵਾਸਤੇ, ਜਿਹਦਾ ਕੁਛ ਦਾ ਟੈਂਪਰੇਚਰ ਜ਼ਿਆਦਾ ਹੈ ਉਹਨੂੰ ਸ਼ਾਇਦ ਸਾਈਟ 'ਤੇ ਲਿਜਾ ਕੇ ਉਹਨਾਂ ਨੇ ਐਗਜ਼ਾਮਿਨ ਵੀ ਕੀਤਾ ਹੋਵੇ। ਪਰ ਜੇ ਜਿਹੇ ਜੀ ਰਿਗਰਸ ਮੈਜਰਸ ਅਸੀਂ ਫਿਰ ਮਾਰਚ ਤੋਂ ਲੈਣੇ ਸ਼ੁਰੂ ਕੀਤੇ ਸੀਗੇ, ਉਹ ਜੇ ਅਸੀਂ ਪਹਿਲੇ ਲੈਂਦੇ ਤਾਂ ਸ਼ਾਇਦ ਹੋਰ ਬਚਾਅ ਹੋ ਸਕਦਾ। ਤੁਹਾਡੀ ਸਾਹਿਬ ਹੈਲਥ ਫੈਸਿਲਿਟੀ ਦੇ ਵਿੱਚ ਭਾਰਤ ਕਿੱਥੇ ਖੜਾ? ਤੁਸੀਂ ਇਹਦੇ ਬਾਰੇ ਕੋਈ ਕੋਈ ਬਿਆਨ ਨਹੀਂ ਜਾਰੀ ਕਰ ਰਹੇ, ਨਾ ਤੁਸੀਂ ਬੋਲਦੇ ਪਏ ਇਸ ਬਾਰੇ, ਕਿਉਂਕਿ ਤੁਹਾਡੇ 'ਤੇ ਸਵਾਲ ਉੱਠਦਾ ਪਿਆ ਕਿ ਲੰਮਾ ਸਮਾਂ ਤੁਸੀਂ ਰਾਜ ਕੀਤਾ ਦੇਸ਼ ਦੇ ਵਿੱਚ, ਕੀ ਜਵਾਬ ਦਿਓਗੇ ਤੁਹਾਡੀ ਸਾਹਿਬ? ਦੇਖੋ ਇੱਦਾਂ ਹੈ ਕਿ ਸ਼ਾਇਦ ਤੁਸੀਂ ਮੇਰਾ ਲੇਖ ਨਹੀਂ ਪੜ੍ਹਿਆ ਹੈਗਾ, ਮੈਂ ਤੁਹਾਨੂੰ ਭੇਜ ਦਿੰਦਾ ਹੈਗਾ। ਮੈਂ ਬੜਾ ਇੱਕ ਵਿਸਤ੍ਰਿਤ ਲੇਖ ਲਿਖਿਆ ਹੈ, ਉਹਦਾ ਨਾਂ ਹੈ ਦ ਨਿਊ ਹੈਲਥ ਡੀਲ ਫੋਰ ਇੰਡੀਆ। ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਜਿੰਨਾ ਖਰਚਾ ਸਾਨੂੰ ਆਪਣੀ GDP ਦਾ ਹੈਲਥ 'ਤੇ ਕਰਨਾ ਚਾਹੀਦਾ ਸੀਗਾ, ਅਸੀਂ ਉਹ ਪਿਛਲੇ 70 ਵਰ੍ਹਿਆਂ 'ਚ ਓਨਾ ਪੈਸਾ ਨਹੀਂ ਖਰਚਿਆ ਹੈਗਾ। ਮੈਂ ਇਸ ਗੱਲ ਤੋਂ ਇਨਕਾਰ ਨਹੀਂ ਕਰਦਾ, ਚਾਹੇ ਕੇਂਦਰ ਸਰਕਾਰ ਹੋਵੇ ਚਾਹੇ ਸੂਬਿਆਂ ਦੀ ਸਰਕਾਰ ਹੋਵੇ। ਔਰ ਇਸ ਲਈ ਜੇ ਹਿੰਦੁਸਤਾਨ ਦੇ ਹੈਲਥ ਇਨਫਰਾਸਟਰਕਚਰ ਨੂੰ, ਪ੍ਰਾਇਮਰੀ ਸਟਰਕਚਰ ਨੂੰ ਤੁਸੀਂ ਚੁਸਤ ਦਰੁਸਤ ਬਣਾਉਣਾ ਹੈਗਾ, ਤੇ ਯੂਨੀਵਰਸਲ ਹੈਲਥ ਇੰਸ਼ੋਰੈਂਸ ਦੇ ਨਾਲ ਨਾਲ 6 ਲੱਖ ਕਰੋੜ ਰੁਪਏ ਦੀ ਲੋੜ ਪਏਗੀ। ਤਾਂ ਹੀ ਮੈਂ ਕਹਿ ਰਿਹਾ ਹੈ ਕਿ COVID-19 ਤੋਂ ਬਾਅਦ ਜੇ ਖਰਚੇ ਅਸੀਂ ਘਟਾਵਾਂਗੇ ਆਪਣੇ, ਤਾਂ ਹੀ ਜਿਹੜੀਆਂ ਇਹ ਪ੍ਰਾਥਮਿਕਤਾਵਾਂ ਨੇ ਇਹਨਾਂ ਵੱਲ ਅਸੀਂ ਪੈਸਾ ਡਾਇਵਰਟ ਕਰ ਸਕਦੇ। ਤਿਵਾੜੀ ਸਾਹਿਬ ਨੇ ਵੀ ਲੇਖ ਲਿਖਿਆ ਬੜਾ ਵੱਡਾ, ਚਿਦੰਬਰਮ ਸਾਹਿਬ ਨੇ ਵੀ ਲੇਖ ਲਿਖਿਆ ਬੜਾ ਵੱਡਾ। ਸਵਾਲ ਇਹ ਤਿਵਾੜੀ ਸਾਹਿਬ, ਹੁਣ ਸਾਨੂੰ ਜਾਤ ਪਾਤ ਦੀ ਸਿਆਸਤ ਉੱਪਰ ਉੱਠ ਕੇ ਹੈਲਥ ਇਨਫਰਾਸਟਰਕਚਰ ਵੱਲ ਕੰਮ ਕਰਨਾ ਪਵੇਗਾ, ਮੁੜ ਤੋਂ ਸੋਚਣਾ ਪਵੇਗਾ? ਤੁਹਾਡੀ ਪਾਰਟੀ ਵੀ ਸੋਚੇਗੀ ਇਸ ਬਾਰੇ? ਦੇਖੋ ਪੂਰੀ ਦੁਨੀਆਂ ਨੂੰ ਹੀ ਸੋਚਣਾ ਪਵੇਗਾ। ਜਿੰਨਾ ਮੁਲਕਾਂ ਦੇ ਵਿੱਚ ਹੈਲਥ ਇਨਫਰਾਸਟਰਕਚਰ ਬਹੁਤ ਜ਼ਿਆਦਾ ਐਡਵਾਂਸਡ ਹੈ, ਉੱਥੇ ਵੀ ਇਸ ਮਹਾਂਮਾਰੀ ਨੇ ਬਹੁਤ ਨੁਕਸਾਨ ਕੀਤਾ। ਹੁਣ ਤੁਸੀਂ ਨਿਊਯਾਰਕ ਦਾ ਐਗਜ਼ਾਮਪਲ ਲਓ, ਤੁਹਾਡਾ ਜਿਹੜਾ ਟੈਲੀਵਿਜ਼ਨ ਚੈਨਲ ਹੈ ਉਹ ਵੀ ਨਿਊਯਾਰਕ 'ਚ ਹੀ ਹੈ। ਮੈਨੂੰ ਯਾਦ ਹੈ ਮੈਂ ਤੁਹਾਡੇ ਸਟੂਡੀਓ ਜਾ ਕੇ 2015 ਦੇ ਵਿੱਚ ਇੰਟਰਵਿਊ ਦੇ ਕੇ ਆਇਆ ਸੀਗਾ, ਅਤੇ ਨਿਊਯਾਰਕ 'ਚ ਕੀ ਹਾਲ ਹੋਇਆ, ਅਮਰੀਕਾ ਦੇ ਬਾਕੀ ਸੂਬਿਆਂ 'ਚ ਕੀ ਹਾਲ ਹੋਇਆ ਹੈਗਾ। ਔਰ ਇਹ ਨਹੀਂ ਕਿ ਉੱਥੇ ਹੈਲਥ ਇਨਫਰਾਸਟਰਕਚਰ ਨਹੀਂ ਹੈ, ਉੱਥੇ ਜਿਹੜਾ ਹੈਲਥ ਇਨਫਰਾਸਟਰਕਚਰ ਹੈ ਉਹ ਬਾਕੀ ਮੁਲਕਾਂ ਤੋਂ ਕਿਤੇ ਬਹੁਤ ਬਿਹਤਰ ਹੈ। ਤੁਸੀਂ ਇਟਲੀ ਦੇਖੋ, ਤੁਸੀਂ ਸਪੇਨ ਦੇਖੋ। ਸੋ ਇਸ ਲਈ ਇਹ ਤਾਂ ਪੂਰੀ ਦੁਨੀਆਂ ਨੂੰ ਹੀ ਸੋਚਣਾ ਪਏਗਾ ਕਿ ਇਹ ਜੀ ਅਗਰ ਮਹਾਂਮਾਰੀ ਦੁਬਾਰਾ ਆ ਜੇ, ਇਹ ਤਾਂ ਚੰਗਾ ਹੈ ਕਿ ਇਸ ਸਮੇਂ ਜਿਹੜਾ ਵਾਇਰਸ ਹੈ ਉਹ ਜਦ ਤੱਕ ਹਿਊਮਨ ਹੋਸਟ ਨਹੀਂ ਲੱਭਦਾ ਹੈਗਾ ਉਹ ਦੂਜੇ ਬੰਦੇ ਤੱਕ ਨਹੀਂ ਜਾਂਦਾ। ਖੁਦਾ ਨਾ ਖਾਸਤਾ ਜੇ ਵਾਇਰਸ ਏਅਰਬੋਰਨ ਹੁੰਦਾ ਔਰ ਹਵਾ 'ਚ ਹੁੰਦਾ ਔਰ ਜਿਹੜਾ ਕਿਆ ਕਹਿੰਦੇ ਨੇ ਸਾਹ ਲੈਂਦਾ ਵਾ ਉਹਨੂੰ ਇਹਦਾ ਅਸਰ ਪੈ ਜਾਂਦਾ, ਤਾਂ ਅੱਜ ਕਿੱਥੇ ਹੁੰਦੇ ਆਪਾਂ? ਤੁਸੀਂ ਤੁਹਾਡੀ ਸਾਹਿਬ ਅਮੈਰੀਕਾ ਦਾ ਜ਼ਿਕਰ ਕੀਤਾ, ਜਿਵੇਂ ਅਮੈਰੀਕਾ ਦਾ ਪ੍ਰਸ਼ਾਸਨ ਇਸ ਵਕਤ ਚਲਾ ਰਿਹਾ ਅਮੈਰੀਕਾ ਨੂੰ, ਚਾਹੇ ਉੱਥੇ ਮੌਤਾਂ ਵੀ ਹੋ ਰਹੀਆਂ, ਕੇਸਿਸ ਵੀ ਵੱਧ ਰਹੇ ਆ, ਤੁਸੀਂ ਕਹਿ ਰਹੇ ਹੋ ਕਿ ਹੈਲਥ ਇਨਫਰਾਸਟਰਕਚਰ ਅਮੈਰੀਕਾ ਦਾ ਬੜਾ ਮਜ਼ਬੂਤ ਹੈਗਾ, ਉਸ ਦੇ ਬਾਵਜੂਦ ਨਿਊਯਾਰਕ ਦੀ ਐਗਜ਼ਾਮਪਲ ਸਾਡੇ ਸਾਰੇ ਸਾਹਮਣੇ ਹੈਗੇ ਤੁਹਾਡੀ ਸਾਹਿਬ, ਉਸ ਦੇ ਬਾਵਜੂਦ ਤੁਹਾਨੂੰ ਵੀ ਪਤਾ ਹੈ ਕਿ ਭਾਰਤ ਦਾ ਹੈਲਥ ਇਨਫਰਾਸਟਰਕਚਰ ਕਿੱਥੇ ਖੜਾ ਹੈਗਾ, ਉਸ ਦੇ ਬਾਵਜੂਦ ਤੁਸੀਂ ਲੋਕਡਾਊਨ ਸੈਗਮੈਂਟ ਵਾਈਜ਼ ਖੋਲ੍ਹਣ ਦੇ ਹਾਮੀ ਨਜ਼ਰ ਆ ਰਹੇ ਹੋ, ਅਤੇ ਫਿਰ ਸਵਾਲ ਇਹ ਖੜਾ ਹੁੰਦਾ ਕਿ ਅਸੀਂ ਅਮੈਰੀਕਾ ਨਾਲ ਆਪਦੀ ਤੁਲਨਾ ਕਿਵੇਂ ਕਰ ਲਈਏ? ਕਿਉਂਕਿ ਤੁਸੀਂ ਕਈ ਇੰਟਰਵਿਊਜ਼ ਦੇ ਵਿੱਚ ਅਮੈਰੀਕਾ ਨਾਲ ਭਾਰਤ ਦੀ ਤੁਲਨਾ ਕੀਤੀ ਹੈ ਕਿ ਜੇ ਅਮੈਰੀਕਾ ਇਕਨੋਮੀ ਦੇ ਬਾਰੇ ਸੋਚ ਸਕਦਾ ਤਾਂ ਅਸੀਂ ਕਿਉਂ ਨਹੀਂ ਸੋਚ ਸਕਦੇ, ਸਾਨੂੰ ਕਰੜੇ ਫੈਸਲੇ ਲੈਣੇ ਪੈਣਗੇ। ਤੁਹਾਡੀ ਸਾਹਿਬ ਇੱਦਾਂ ਹੈ ਕਿ ਤੁਹਾਡੀ ਗੱਲ ਠੀਕ ਹੈ, ਇੱਕ ਪਾਸੇ ਸਾਡਾ ਹੈਲਥ ਇਨਫਰਾਸਟਰਕਚਰ ਹੈ, ਦੂਜੇ ਪਾਸੇ ਸਾਡੀ ਅਰਥ ਵਿਵਸਥਾ ਹੈਗੀ ਹੈ, ਪਾਪੂਲੇਸ਼ਨ ਵੀ ਹੈ ਔਰ ਪਾਪੂਲੇਸ਼ਨ ਵੀ ਹੈਗੀ ਹੈ। ਔਰ ਪਿਛਲੇ ਇੱਕ ਮਹੀਨੇ ਨੇ ਦੱਸਿਆ ਹੈਗਾ ਕਿ ਸਾਡਾ ਜਿਹੜਾ ਜਿਹੜੀ ਇਕੋਨਮੀ ਹੈ ਉਹ ਕਿੰਨੀ ਫਰੈਜਾਈਲ ਹੈ, ਅਤੇ ਇਸ ਲਈ ਇਹ ਨਾ ਹੋਵੇ ਕਿ COVID-19 ਨਾਲ ਲੜਦੇ ਲੜਦੇ ਸਾਨੂੰ ਭੁੱਖਮਰੀ ਨਾਲ ਲੜਨਾ ਪਵੇ, ਕਿਉਂਕਿ ਆਲਰੇਡੀ ਇੰਨੀ ਜ਼ਿਆਦਾ ਬੇਰੁਜ਼ਗਾਰੀ ਵੱਧ ਰਹੀ ਹੈ, ਰਿਟਰੈਂਚਮੈਂਟ ਸ਼ੁਰੂ ਹੋ ਗਈ ਹੈ। ਹਿੰਦੁਸਤਾਨ ਦੀ ਮੀਡੀਆ ਇੰਡਸਟਰੀ ਦੇ ਵਿੱਚ ਲੋਕ ਬੋਲਦੇ ਨਹੀਂ ਹੈਗੇ, ਇੱਥੇ ਜਿਹੜੇ ਪੱਤਰਕਾਰ ਨੇ ਉਹਨਾਂ ਦੀ ਐਸੋਸੀਏਸ਼ਨਸ ਨੇ ਇਸ ਚੀਜ਼ ਨੂੰ ਚੱਕਦੀਆਂ ਨਹੀਂ ਹੈਗੀਆਂ, ਕਿਉਂਕਿ ਹਰ ਆਦਮੀ ਨੂੰ ਆਪਣੀ ਨੌਕਰੀ ਦਾ ਖਤਰਾ ਹੈਗਾ। ਨਹੀਂ ਤਾਂ ਸਭ ਤੋਂ ਪਹਿਲੀ ਜਿਹੜੀ ਰਿਟਰੈਂਚਮੈਂਟ ਹੋਈ ਹੈ ਉਹ ਐਕਚੁਅਲੀ ਮੀਡੀਆ ਇੰਡਸਟਰੀ 'ਚ ਹੋਈ ਹੈ। ਮੈਂ ਤੁਹਾਡੇ ਕੋਲ ਸਵਾਲ ਲੈ ਕੇ ਆਉਣਾ ਸੀਗਾ, ਤੁਸੀਂ ਸ਼ੁਰੂ ਕਰ ਲਿਆ, ਸਵਾਲ ਜਵਾਬ ਪੂਰਾ ਕਰ ਲਓ ਤੁਸੀਂ। ਹਾਂ, ਮੈਂ ਕਿਹਾ ਔਰ ਉਹਦੀ ਕੋਈ ਲੋੜ ਨਹੀਂ ਸੀਗੀ, ਮੈਂ ਇਹ ਸਮਝ ਸਕਦਾ ਸੀਗਾ ਕਿ ਮਹੀਨੇ ਬਾਅਦ 2 ਮਹੀਨੇ ਬਾਅਦ ਕੋਈ ਕਹਿੰਦਾ ਕਿ ਮੇਰੇ ਕੋਲ ਪੈਸਾ ਨਹੀਂ ਹੈਗਾ ਆਪਣੇ ਤਨਖਾਹਾਂ ਦੇਣ ਨੂੰ, ਪਰ ਅਜੇ
ਕੋਵਿਡ 19 ਦੇ ਦੂਜਾ ਹਫਤਾ ਨਹੀਂ ਹੋਇਆ ਸੀਗਾ, ਤੁਸੀਂ ਚੱਕ ਕੇ ਕਹਿੰਦੇ ਨੇ ਮੁਲਾਜ਼ਮਾਂ ਨੂੰ ਬਾਹਰ ਕੱਢਣਾ ਸ਼ੁਰੂ ਕਰਤਿਆ, ਉਹਨਾਂ ਨੂੰ ਆਪਣਾ ਸੜਕ ਤੇ ਖੜਾ ਕਰਤਿਆ, ਉਹ ਉਹਨਾਂ ਨੂੰ ਕਿਹੜਾ ਨੌਕਰੀ ਦਊਗਾ ਇਸ ਮਾਹੌਲ ਦੇ ਵਿੱਚ। ਮੈਂ ਮੀਡੀਆ ਦੇ ਦੋ ਸਵਾਲ ਤੁਹਾਡੇ ਤੋਂ ਜ਼ਰੂਰ ਲੈਣਾ ਚਾਹੁੰਦਾ ਤੁਹਾਡੀ ਸਭ। ਇੱਕ ਸਵਾਲ ਦਾ ਜਵਾਬ ਤੁਸੀਂ ਆਪਦੇ ਕੋਲ ਹੀ ਦਿੱਤਾ ਕਿ ਪੱਤਰਕਾਰਾਂ ਦੀ ਨੌਕਰੀਆਂ ਜਾ ਰਹੀਆਂ, ਕੋਈ ਨਹੀਂ ਬੋਲਦਾ ਪਿਆ, ਬੋਲਣਾ ਚਾਹੀਦਾ। ਸਵਾਲ ਇਹ ਹੈਗਾ, ਕੇਂਦਰੀ ਸੂਚਨਾ ਤੇ ਪ੍ਰਸਾਰਣ ਮੰਤਰੀ ਜੋ ਤੁਸੀਂ ਰਹੇ ਹੋ, ਤੁਹਾਡੇ ਕੋਲ ਕਦੇ ਗੋਦੀ ਮੀਡੀਆ ਵਾਲਾ ਸਵਾਲ ਆਇਆ? देखो इदा है कि इस समा नहीं है इस चीज़ पर चर्चा करन दा। जे कदे आपां अलग प्रोग्राम करांगे और हिंदुस्तान दी और दुनिया दे मीडिया दे विच जिहड़ियां समस्यावां ने जिहदे करके गोदी मीडिया उत्पन्न होया हैगा उस चीज़ ते बड़े विस्तार पूर्व। मैनूं सिर्फ हाँ जां ना च जवाब दे दो। जदों तुसीं केंद्रीय सूचना ते प्रसारण मंत्री सी, तुहाडे कोल गोदी मीडिया वाला सवाल आया सी, हाँ जां ना? देखो इदा है कि गोदी मीडिया का बड़े डायमेंशनस ने, पर हाँ पिछले 5-5.5 वरिया के विच जिमें बिल्कुल एक इंस्टीट्यूशनल कैप्चर होया है और जिमें हिंदुस्तान का मीडिया बिल्कुल लिट गया है, यह जी परिस्थिति मैं तो अपने सियासी जीवन के विच और 30 साल का मेरा सियासी जीवन है, 40 साल का सियासी जीवन है, मैं अपने 30-35 वरिया च नहीं रही। चलो एक छोटा जिहा वक्फा लवेंगे, वक्फे तो बाद वापस आवेंगे, सवाल होर भी लैने मनीष तिवाड़ी हरां कोलों। आखिरी हिस्से में असी आवेंगे, असी पुछ रहे हैं बार बार कि कांग्रेस को कौन प्लान हुंदा जे स्थिति इहो जी हुंदी भारत की जिवें हुण है की है। सवाल बहुत सारे हैगे क्योंकि विरोधी धिरां दे अगे सवाल यह हैगा कि यह सिर्फ सियासत करदियां पईआं, पर मनीष तिवाड़ी हरां कोलों असी सही तरीके नाल जवाब लैण की कोशिश कर रहे हैं, तो तत्थां दे आधार ते जवाब देने की कोशिश विच भी है। उन्हां दे जवाब तुहानूं किहने पसंद होणगे, इह सवाल तुहाडे ते है, ते उन्होंने आंकड़े किन्ने सही है की है, तो कंपैरिजन किन्ना सही है, यह सवाल भी तुहाडे सामने रखा जाएगा। ब्रेक तो बाद वापस आ रहे हैं। सवाल एक पूछ रहे, सवाल असं यह पूछे, कोरोना वायरस खिलाफ निजिठण लई कांग्रेस कोल किहड़ा प्लान है? तिवाड़ी साहब असं आखिरी हिस्से में कुछ सवाल तुहाडे तों लैणे आ। तुसीं अपने हल्के लई अपने फंड विचों की मदद की, एक निजी तौर पर तुसीं अपने हल्के विच किन्नी वार गए इस सारे कोरोना वायरस के मामले सामने आने तों बाद? ਇੱਦਾਂ ਹੈ ਕਿ ਜਦੋਂ ਇਹ ਕੋਵਿਡ 19 ਦਾ ਪ੍ਰਕੋਪ ਸ਼ੁਰੂ ਹੋਇਆ ਤਾਂ ਸਭ ਤੋਂ ਪਹਿਲਾ ਕੰਮ ਮੈਂ ਕੀਤਾ ਸੀਗਾ ਕਿ ਸਾਡੇ 4 ਜ਼ਿਲ੍ਹੇ ਪੈਂਦੇ ਨੇ ਲੋਕ ਸਭਾ ਹਲਕੇ ਦੇ ਵਿੱਚ, ਮੈਂ ਹਰ ਡਿਪਟੀ ਕਮਿਸ਼ਨਰ ਨੂੰ ਚਿੱਠੀ ਲਿਖ ਕੇ ਆਪਣੇ ਅਖਤਿਆਰੀ ਕੋਟੇ ਦੇ ਵਿੱਚੋਂ 25-25 ਲੱਖ ਰੁਪਈਆ ਕੋਵਿਡ ਵਾਸਤੇ ਦਿੱਤਾ ਔਰ ਹੁਸ਼ਿਆਰਪੁਰ, ਕਿਉਂਕਿ ਸਾਡਾ ਇੱਕ ਹਲਕਾ ਪੈਂਦਾ ਹੈ ਗੜਸ਼ੰਕਰ, ਉੱਥੇ SDM ਨੂੰ ਅਸੀਂ ਕਿਹਾ ਕਿ ਵੀ 10 ਲੱਖ ਰੁਪਇਆ ਕੋਵਿਡ 19 ਨਾਲ ਲੜਨ ਵਾਸਤੇ ਅਸੀਂ ਉੱਥੇ ਦਿੱਤਾ। ਉਹਦੇ ਨਾਲ ਨਾਲ ਮਾਸਕ, ਸੈਨੇਟਾਈਜ਼ਰਸ ਔਰ ਜਿਹੜੀ ਬਾਕੀ ਇਕੁਪਮੈਂਟ ਹੈਗੀ ਹੈ, ਸਾਡੀ ਪੂਰੀ ਜਿਹੜੀ ਕਾਂਗਰਸ ਦੀ ਟੀਮ ਹੈ, ਉਹ ਪੂਰੀ ਕਾਂਗਰਸ ਦੀ ਟੀਮ ਜ਼ਮੀਨ 'ਤੇ ਕੰਮ ਕਰ ਰਹੀ ਹੈਗੀ ਹੈ। ਅਸੀਂ ਰੈਗੂਲਰਲੀ ਮੈਂ ਉਹਨਾਂ ਨਾਲ ਗੱਲਬਾਤ ਕਰਦਾ ਹੈਗਾ ਔਰ ਆਪਣਾ, ਕਿਉਂਕਿ ਪ੍ਰੋਕਿਓਰਮੈਂਟ ਚੱਲ ਰਹੀ ਹੈਗੀ ਹੈ ਕਣਕ ਦੀ, ਅਤੇ ਮੰਡੀਆਂ ਦੇ ਵਿੱਚ ਕੀ ਸਮੱਸਿਆ ਹੈਗੀ ਹੈ, ਉਹਨਾਂ ਮੰਡੀਆਂ ਦੀ ਸਮੱਸਿਆਵਾਂ ਨੂੰ ਵੀ ਹੱਲ ਕਰਨ ਵਾਸਤੇ ਰੋਜ਼ ਜਿਹੜੇ ਸਾਡੇ ਮਾਰਕੀਟਿੰਗ ਕਮੇਟੀ ਦੇ ਚੇਅਰਮੈਨ ਨੇ, ਉਹਨਾਂ ਨਾਲ ਬਾਕੀ ਜਿਹੜੇ ਸਾਡੇ ਇਲੈਕਟਡ ਰਿਪ੍ਰਜੈਂਟੇਟਿਵਸ ਨੇ, ਉਹਨਾਂ ਨਾਲ ਮੈਂ ਗੱਲ ਕਰਦਾ ਹੈਗਾ। ਔਰ ਜਿੱਥੇ ਤੱਕ ਰਹੀ ਜਾਣ ਦੀ ਗੱਲ, 23 ਮਾਰਚ ਨੂੰ ਜਦੋਂ ਲੋਕਡਾਊਨ ਹੋਇਆ ਉਦੋਂ ਪਾਰਲੀਮੈਂਟ ਚੱਲਦੀ ਸੀ ਔਰ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਇੱਕ ਕਾਨੂੰਨ ਲਾਗੂ ਕੀਤਾ ਕਿ ਵੀ ਜਿਹੜਾ ਵੀ ਸੂਬੇ ਦੇ ਬਾਹਰੋਂ ਆਊਗਾ ਉਹਨੂੰ 14 ਦਿਨ ਕੁਆਰੰਟਾਈਨ 'ਚ ਜਾਣ ਦੀ ਲੋੜ ਹੈਗੀ ਹੈ। ਜੇ ਤਾਂ ਉਹ ਕੋਵਿਡ ਪੋਜ਼ਿਟਿਵ ਹੋਊਗਾ ਤਾਂ ਇੰਸਟੀਟਿਊਸ਼ਨਲ ਕੁਆਰੰਟਾਈਨ 'ਚ ਜਾਊਗਾ, ਨਹੀਂ ਤਾਂ ਹੋਮ ਕੁਆਰੰਟਾਈਨ 'ਚ ਜਾਊਗਾ। ਇਸ ਲਈ ਮੈਂ ਬੜਾ ਸੋਚ ਸਮਝ ਕੇ ਫੈਸਲਾ ਲਿੱਤਾ ਕਿ ਇੱਥੇ ਬੈਠ ਕੇ ਮੈਂ ਆਪਣੇ ਹਲਕੇ ਦੀ ਵੀ, ਬਹੁਤ ਲੋਕ ਬਾਹਰ ਫਸੇ ਹੋਏ ਨੇ ਪੰਜਾਬ ਦੇ ਵੱਖ ਵੱਖ ਹਿੱਸਿਆਂ, ਹਿੰਦੁਸਤਾਨ ਦੇ ਵੱਖ ਵੱਖ ਹਿੱਸਿਆਂ, ਸ਼੍ਰੀ ਅਨੰਦਪੁਰ ਸਾਹਿਬ ਤੋਂ, ਉਹਨਾਂ ਦੀ ਵੀ, ਆਪਣਾ ਪਾਰਟੀ ਦੀ ਵੀ, ਕਿਉਂਕਿ ਮੈਂ ਕੰਸਲਟੇਟਿਵ ਕਮੇਟੀ ਦੇ ਵਿੱਚ ਹੈਗਾ ਔਰ ਨਾਲ ਕਿਉਂਕਿ ਬੁਲਾਰਾ ਹੈਗਾ, ਆਹ ਸਾਰੇ ਜਿਹੜੇ ਰੋਲਸ ਨੇ ਮੈਂ ਬਿਹਤਰ ਇੱਥੋਂ ਅਦਾ ਕਰ ਸਕੂੰਗਾ ਔਰ ਜਦੋਂ ਇਹ ਲੋਕਡਾਊਨ ਖੁੱਲ੍ਹੇਗਾ ਤਾਂ ਓਬਵੀਅਸਲੀ ਪਹਿਲੀ ਪ੍ਰਾਥਮਿਕਤਾ ਹੋਊਗੀ ਕਿ ਅਸੀਂ ਵਾਪਸ ਆਪਣੇ ਹਲਕੇ 'ਚ। ਚਲੋ ਤੁਸੀਂ ਜਿਹੜੀ ਜਾਣਕਾਰੀ ਦਿੱਤੀ ਹੈ, ਤੁਸੀਂ ਹੋਲਾ ਮਹੱਲਾ ਤੋਂ ਪਹਿਲਾਂ ਆਪਦੇ ਹਲਕੇ ਵਿੱਚ ਗਏ ਸੀਗੇ, ਤੁਸੀਂ ਕੁੱਲ 85 ਲੱਖ ਰੁਪਇਆ ਆਪਦੇ ਹਲਕੇ ਦੇ ਵਿੱਚ ਦਿੱਤਾ, ਜਿਸ ਤਰ੍ਹਾਂ ਤੁਸੀਂ ਦੱਸਿਆ ਤਿਵਾੜੀ ਸਾਹਿਬ, ਉਸ ਦੇ ਵਿੱਚ SAS ਨਗਰ ਵੀ ਆਉਂਦਾ, ਮੋਹਾਲੀ ਵੀ ਆਉਂਦਾ, ਇਹਦੇ ਵਿੱਚ
इन्ने ज़्यादा केसिस क्यों आए हैं? तो एक मैं पंजाब के संदर्भ में तुहाडे तों सवाल जरूर लेना चाहुंदा, इत्थे डैथ रेट आ जिहड़ा वह इन्ना ज़्यादा क्यों है? ਤੁਹਾਡੀ ਆਵਾਜ਼ ਕੱਟ ਕੱਟ ਰਹੀ ਹੈਗੀ ਹੈ, ਦੁਬਾਰਾ ਸਵਾਲ ਪੁੱਛਣਾ। ਹਾਂ, ਤੁਹਾਡੀ ਸਾਹਿਬ ਮੈਂ ਸਵਾਲ ਕਰ ਰਿਹਾ ਸੀ, ਜਿਵੇਂ ਤੁਸੀਂ ਦੱਸਿਆ 85 ਲੱਖ ਰੁਪਏ ਤੁਸੀਂ ਆਪਦੇ ਹਲਕੇ ਵਿੱਚ ਦਿੱਤਾ, ਇਹਦੇ ਵਿੱਚ ਐਸ ਏ ਐਸ ਨਗਰ ਵੀ ਆਉਂਦਾ ਮੋਹਾਲੀ, ਇਹਦੇ ਵਿੱਚ ਕੇਸਿਸ ਜ਼ਿਆਦਾ ਕਿਉਂ ਹੈ? ਅਤੇ ਇੱਕ ਸਵਾਲ ਮੇਰਾ ਹੈ ਕਿ ਪੰਜਾਬ ਦੇ ਸੰਦਰਭ ਵਿੱਚ ਇੱਥੇ ਡੈਥ ਰੇਟ ਕਿਉਂ ਜ਼ਿਆਦਾ? ਦੇਖੋ, ਤੁਹਾਡੀ ਗੱਲ ਬਿਲਕੁਲ ਸਹੀ ਹੈ ਕਿ ਮੋਹਾਲੀ ਦੇ ਵਿੱਚ ਜਿਹੜੇ ਕੇਸਿਸ ਨੇ ਉਹ ਜ਼ਿਆਦਾ ਨੇ। ਮੈਂ ਸਾਡੇ ਡਿਪਟੀ ਕਮਿਸ਼ਨਰ ਗਿਰੀਸ਼ ਜੀ ਨਾਲ ਗੱਲ ਕੀਤੀ ਸੀਗੀ ਔਰ ਗਿਰੀਸ਼ ਜੀ ਨੇ ਮੈਨੂੰ ਦੱਸਿਆ ਕਿ ਅਸੀਂ ਬਹੁਤ ਅਗਰੈਸਿਵ ਟੈਸਟਿੰਗ ਕੀਤੀ ਹੈਗੀ। ਸੋ ਉਹਦਾ ਅਗਰੈਸਿਵ ਟੈਸਟਿੰਗ ਦਾ ਵੀ ਇੱਕ ਨਤੀਜਾ ਇਹ ਹੈ ਕਿ ਜਿਹੜੇ ਕੇਸਿਸ ਨੇ ਉਹ ਜ਼ਿਆਦਾ ਡਿਸਕਵਰ ਹੋਏ ਨੇ ਔਰ ਹੌਲੀ ਹੌਲੀ ਪੰਜਾਬ ਦੇ ਜਿਹੜੇ ਬਾਕੀ ਸੂਬੇ ਨੇ ਉਹਨਾਂ ਦੇ ਵੀ ਆਪਣਾ ਟੈਸਟਿੰਗ ਦਾ ਰੇਟ ਵਧਾਇਆ ਹੈਗਾ। ਜਿੱਥੇ ਤੱਕ ਰਹੀ ਮੋਰਟੈਲਿਟੀ ਦੀ ਗੱਲ, ਤੁਹਾਡੀ ਗੱਲ ਠੀਕ ਹੈ, ਇਨਫੈਕਸ਼ਨ ਰੇਟ ਦੇ ਮੁਕਾਬਲੇ ਜਿਹੜਾ ਮੋਰਟੈਲਿਟੀ ਰੇਟ ਹੈ ਉਹ ਪੰਜਾਬ ਦੇ ਵਿੱਚ ਥੋੜ੍ਹਾ ਜ਼ਿਆਦਾ ਹੈ ਔਰ ਇਸ ਲਈ ਸਾਡੇ ਮਾਨਯੋਗ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਜੀ ਜਿਹੜੇ ਅੱਗੇ ਵੱਧ ਕੇ ਇਸ ਲੜਾਈ ਨੂੰ ਲੜ ਰਹੇ ਨੇ, ਉਹਨਾਂ ਨੇ ਇੱਕ ਕਮੇਟੀ ਸੈਟਅਪ ਕੀਤੀ ਹੈਗੀ ਹੈ। ਡਾਕਟਰ ਕੇ ਕੇ ਤਲਵਾਰ, ਡਾਕਟਰ ਰਾਜ ਬਹਾਦਰ, ਬਾਕੀ ਜਿਹੜੇ ਸਾਡੇ ਹੈਲਥ ਐਕਸਪਰਟਸ ਨੇ, ਇਹ ਪਤਾ ਕਰਨ ਵਾਸਤੇ ਕਿ ਪੰਜਾਬ ਦੇ ਵਿੱਚ ਇਨਫੈਕਸ਼ਨ ਰੇਟ ਦੇ ਮੁਕਾਬਲੇ ਮੋਰਟੈਲਿਟੀ ਰੇਟ ਹੈ ਉਹ ਕਿਉਂ ਵਧਿਆ ਹੋਇਆ ਹੈ ਔਰ ਇਸ ਚੀਜ਼ 'ਤੇ ਸਾਰਿਆਂ ਨੂੰ ਬਹੁਤ ਚਿੰਤਾ ਹੈਗੀ ਔਰ ਕੋਗਨੀਜੈਂਟ ਵੀ ਹੈਗੇ। ਤੁਹਾਡੀ ਸਾਹਿਬ, ਤੁਸੀਂ ਕਾਂਗਰਸ ਦੇ ਕੌਮੀ ਬੁਲਾਰੇ ਵੀ ਹੋ, ਮੈਂ ਤੁਹਾਡੇ ਤੋਂ ਇਹ ਸਵਾਲ ਜ਼ਰੂਰ ਲੈਣਾ ਚਾਹੁੰਦਾ, ਜਿਹੜਾ ਇੱਥੇ ਪੰਜਾਬ ਦੇ ਵਿੱਚ ਸਿਆਸਤ ਹੋ ਰਹੀ ਹੈ ਕੇਂਦਰ ਦੇ ਫੰਡਾਂ 'ਤੇ, ਇਸ ਪੂਰੇ ਮਾਮਲੇ 'ਚ ਕੇਂਦਰੀ ਵਜ਼ੀਰ ਹੈ ਹਰਸਿਮਰਤ ਕੌਰ ਬਾਦਲ ਅਤੇ ਕੈਪਟਨ ਅਮਰਿੰਦਰ ਸਿੰਘ ਅਤੇ ਉਧਰੋਂ ਮਨਪ੍ਰੀਤ ਸਿੰਘ ਬਾਦਲ ਤੁਹਾਡੇ ਖਜ਼ਾਨਾ ਮੰਤਰੀ, ਉਹ ਆਹਮੋ ਸਾਹਮਣੇ ਹੋਏ ਪਏ ਆ, ਸਰ ਸੱਚ ਦੱਸ ਦਿਓ ਨਾ ਤੁਸੀਂ ਸਾਰਿਆਂ ਨੂੰ, ਹੋ ਕੀ ਰਿਹਾ? ਦੇਖੋ, ਸੱਚ ਇਹ ਹੈ ਕਿ ਕੇਂਦਰ ਸਰਕਾਰ ਵੱਲੋਂ ਮਦਦ ਨਹੀਂ ਹੋ ਰਹੀ ਹੈ ਔਰ ਇਹ ਸਿਰਫ ਅਸੀਂ ਨਹੀਂ ਕਹਿ ਰਹੇ ਹੈਗੇ ਹੈ, ਇਹ ਸਾਰੇ ਜਿਹੜੇ ਸੂਬੇ ਨੇ, ਸਾਰੇ ਸੂਬਿਆਂ ਦੇ ਮੁੱਖ ਮੰਤਰੀ ਇਹੀ ਗੱਲ ਕਰ ਰਹੇ ਨੇ। ਮੈਂ ਪਹਿਲਾਂ ਹੀ ਤੁਹਾਨੂੰ ਇਹ ਕਿਹਾ ਸੀਗਾ, ਕਾਂਗਰਸ ਵਰਕਿੰਗ ਕਮੇਟੀ ਦੀ ਕੱਲ੍ਹ ਜਦੋਂ ਮੀਟਿੰਗ ਹੋਈ, ਬੈਠਕ ਹੋਈ, ਉਹਦੇ ਵਿੱਚ ਸਾਰੇ ਜਿਹੜੇ ਮੁੱਖ ਮੰਤਰੀ ਨੇ ਉਹਨਾਂ ਨੇ ਇਹੀ ਗੱਲ ਕਹੀ ਕਿ ਰੈਵਨਿਊ ਸਾਡਾ ਆ ਨਹੀਂ ਰਿਹਾ ਹੈਗਾ, ਕਿਉਂਕਿ ਸਭ ਤੋਂ ਜ਼ਿਆਦਾ ਰੈਵਨਿਊ ਜਿਹੜਾ ਸਟੇਟ ਨੂੰ ਆਉਂਦਾ ਹੈਗਾ ਉਹ ਤਾਂ ਐਕਸਾਈਜ਼ ਮਹਿਕਮੇ ਤੋਂ ਆਉਂਦਾ ਹੈਗਾ। ਹੁਣ ਐਕਸਾਈਜ਼ ਦਾ ਜਿਹੜਾ ਸਾਰਾ ਕੰਮ ਹੈਗਾ ਉਹ ਬੰਦ ਹੋਇਆ ਹੋਇਆ ਹੈ ਪੂਰੇ ਹਿੰਦੁਸਤਾਨ ਦੇ ਵਿੱਚ ਹੀ। ਸੋ ਜਿਹੜੇ ਰੈਵਨਿਊ ਦੇ ਸਰੋਤ ਨੇ ਉਹ ਰੈਵਨਿਊ ਦੇ ਸਰੋਤ ਬਿਲਕੁਲ ਡਰਾਈ ਅਪ ਹੋ ਗਏ ਨੇ ਔਰ ਕੇਂਦਰ ਵੱਲੋਂ ਨਾ ਤਾਂ GST ਕੰਪਨਸੇਸ਼ਨ ਆਈ ਹੈ ਔਰ ਨਾ ਹੀ COVID-19 ਨੂੰ ਲੜਨ ਵਾਸਤੇ ਕੋਈ ਸਬਸਟੈਂਟਿਵ ਮਦਦ ਹੋਈ ਹੈ, ਤੇ ਤਾਂ ਕੋਈ ਛੁਪੀ ਗੱਲ ਨਹੀਂ ਹੈਗੀ ਹੈ। ਤੁਸੀਂ ਅਗਰ ਕੇਂਦਰ ਸਰਕਾਰ ਨੇ ਸੂਬਿਆਂ ਨੂੰ ਪੈਸਾ ਭੇਜਿਆ ਹੈਗਾ ਤੇ ਕੇਂਦਰ ਸਰਕਾਰ ਆਪਣੀ ਵੈਬਸਾਈਟ ਤੇ ਕਿਉਂ ਨਹੀਂ ਪਾ ਦਿੰਦੀ ਹੈਗੀ ਕਿ ਅਸੀਂ ਇਸ ਸੂਬੇ ਨੂੰ, ਇਸ ਮਹਿਕਮੇ ਨੂੰ ਅਸੀਂ ਇੰਨਾ ਪੈਸਾ ਦਿੱਤਾ ਹੈਗਾ? ਮੈਂ ਤੁਹਾਨੂੰ ਉਦਾਹਰਣ ਦੇਣਾ ਚਾਹੁੰਦਾ, ਮੈਨੂੰ ਫੋਨ ਆਇਆ ਸਾਡੇ ਜਿਹੜੇ ਸਿਹਤ ਮੰਤਰੀ ਨੇ ਔਰ ਸ਼੍ਰਮ ਮੰਤਰੀ ਨੇ ਔਰ ਮੋਹਾਲੀ ਤੋਂ MLA ਨੇ ਸਰਦਾਰ ਬਲਬੀਰ ਸਿੰਘ ਸਿੱਧੂ ਜੀ, ਜਿਹੜੇ ਗਾਂਹ ਵੱਧ ਕੇ ਪਿਛਲੇ ਇੱਕ ਮਹੀਨੇ ਤੋਂ ਇਸ ਲੜਾਈ ਨੂੰ ਲੜਦੇ ਰਹੇ ਨੇ, ਕਿ ਉਹਨਾਂ ਨੇ ਲੇਬਰ ਮਿਨਿਸਟਰੀ ਤੋਂ ਨੂੰ ਦਰਖਾਸਤ ਕੀਤੀ ਹੈ ਕਿ ਮੁਲਾਜ਼ਮਾਂ ਨੂੰ ਤਨਖਾਹ ਦੇਣ ਵਾਸਤੇ ਜਿਹੜਾ ESI ਹੈ, ਇੰਪਲੋਈਜ ਇੰਸ਼ੋਰੈਂਸ ਫੰਡ ਔਰ EPF ਹੈ, ਉਹਦੇ ਵਿੱਚ ਪ੍ਰਾਵਧਾਨ ਹੈਗੇ ਨੇ ਕਿ ਬਈ ਜੇ ਕੋਈ ਮਜ਼ਦੂਰ ਬਿਮਾਰ ਹੋ ਜੇ ਤਾਂ 70% ਉਹਦੀ ਜਿਹੜੀ ਡੇਲੀ ਵੇਜ ਹੈ ਉਸ ਫੰਡ 'ਚੋਂ ਦਿੱਤੀ ਜਾ ਸਕਦੀ ਹੈਗੀ ਹੈ। ਉਹ ਕਹਿੰਦੇ ਸਾਨੂੰ 10 ਦਿਨ ਹੋ ਗਏ ਲੇਬਰ ਮਿਨਿਸਟਰੀ ਨਾਲ ਗੱਲ ਕਰਦੇ, ਲੇਬਰ ਮਿਨਿਸਟਰ ਵੀ ਇਸ ਚੀਜ਼ ਨੂੰ ਚਾਹੁੰਦੇ ਨੇ ਪਰ ਕੋਈ ਉਸ 'ਤੇ ਮੂਵਮੈਂਟ ਨਹੀਂ ਹੋ ਰਹੀ। ਇਹ ਮੈਂ ਤੁਹਾਨੂੰ ਉਦਾਹਰਣ ਦੇ ਤੌਰ 'ਤੇ ਜਿਹੜੀ ਕੱਲ੍ਹ ਹੀ ਗੱਲ ਹੋਈ ਉਹ ਦੱਸੀ ਹੈਗੀ। ਤੁਹਾਡੀ ਸਾਹਿਬ, ਸ਼ਰਾਬ ਵੇਚਣ ਤੋਂ ਬਿਨਾਂ ਪੰਜਾਬ ਦਾ ਖਜ਼ਾਨਾ ਭਰ ਨਹੀਂ ਸਕਦਾ ਅਤੇ ਪੰਜਾਬ ਬਚ ਨਹੀਂ ਸਕਦਾ, ਇਹੀ ਕਹਿਣਾ ਚਾਹ ਰਹੇ ਹੋ? ਕੁੱਲ ਮਿਲਾ ਕੇ ਆਪਣੇ ਕੋਲ ਸਿਰਫ ਇੱਕੋ ਸਰੋਤ ਹੈ? ਦੇਖੋ, ਐਕਸਾਈਜ਼ ਦੇ ਮੈਂ ਉਹੀ ਕਹਿ ਰਿਹਾ ਸੀਗਾ ਕਿ ਕਈ ਸਰੋਤ ਨੇ, ਫੋਰ ਐਗਜ਼ਾਮਪਲ ਪੈਟਰੋਲ, ਤੁਸੀਂ ਸਾਰਾ ਲੋਕਡਾਊਨ ਦੇ ਵਿੱਚ ਹੈਗਾ, ਤੁਹਾਡਾ ਬਹੁਤ ਸਾਰਾ ਰੈਵਨਿਊ ਪੈਟਰੋਲ ਔਰ ਡੀਜ਼ਲ ਤੋਂ ਵੀ ਆਉਂਦਾ ਹੈਗਾ। ਹਾਂ, ਜਿਹੜਾ ਵਾਢੀਆਂ ਦਾ ਕੰਮ ਹੈਗਾ ਉਹ ਸ਼ੁਰੂ ਹੋਣ ਕਰਕੇ ਕੁਛ ਡੀਜ਼ਲ ਦੀ ਖਪਤ ਜ਼ਰੂਰ ਹੋ ਰਹੀ ਹੈ ਕੰਬਾਈਨ ਹਾਰਵੈਸਟਰਸ ਵਗੈਰਾ ਦੇ ਵਿੱਚ, ਬਟ ਉਹ ਵੀ ਅਸੀਂ ਕ੍ਰੋਸ ਸਬਸਿਡਾਈਜ਼ ਕਰਦੇ ਹਾਂ। ਸਾਡਾ ਜਿਹੜਾ ਪੈਟਰੋਲ ਦੇ ਉੱਪਰ ਟੈਕਸ ਹੈ ਉਹ ਜ਼ਿਆਦਾ ਹੈਗਾ ਕਿਉਂਕਿ ਅਸੀਂ ਜਿਹੜਾ ਕਿਸਾਨ ਹੈ ਉਹਨੂੰ ਫਾਇਦਾ ਦੇਣਾ ਚਾਹੁੰਦੇ ਹਾਂ ਡੀਜ਼ਲ ਦੇ ਉੱਪਰ ਘੱਟ ਟੈਕਸ ਲਾ ਕੇ।
ਸੋ ਇਸ ਲਈ ਇਹ ਇੱਕ ਬੜਾ ਇੰਟਰੀਕੇਟ ਕ੍ਰਾਸ ਸਬਸਿਡੀ ਦਾ ਸਿਸਟਮ ਹੈ। ਤੁਹਾਡੀ ਸਾਹਿਬ ਤੁਸੀਂ ਨਾ ਤੁਸੀਂ ਬਹੁਤ ਸਮਝਦਾਰ ਹੋ, ਮੈਂ ਤੁਹਾਡੀ ਸਮਝਦਾਰੀ ਦਾ ਹਮੇਸ਼ਾ ਸੁਣਦਾ ਰਿਹਾ ਤੁਹਾਨੂੰ, ਤੁਹਾਡੀ ਸਮਝਦਾਰੀ ਦੇ ਜਿਹੜੇ ਅੰਕੜੇ ਆ। ਸਵਾਲ ਇਹ ਆ ਤੁਹਾਡੀ ਸਾਹਿਬ, ਡੀਜੀਪੀ ਸਾਹਿਬ ਪੰਜਾਬ ਦੇ ਘਰੇਲੂ ਹਿੰਸਾ ਦੇ ਅੰਕੜੇ ਦੇ ਰਹੇ ਕਿ ਪੰਜਾਬ ਵਿੱਚ ਘਰੇਲੂ ਹਿੰਸਾ ਵੱਧ ਗਈ ਹੈ। ਦੂਜੇ ਪਾਸੇ ਸਰਕਾਰ ਸ਼ਰਾਬ ਵੇਚਣ ਦੀ ਮੰਗ ਕਰਦੀ ਪਈ ਹੈ, ਤੇ ਸ਼ਰਾਬ ਵੇਚਣਾ ਤੇ ਘਰੇਲੂ ਹਿੰਸਾ ਦੋ ਚੀਜ਼ਾਂ ਆਪਸ ਵਿੱਚ ਜੁੜੀਆਂ ਤੁਹਾਡੀ ਸਾਹਿਬ ਜਿੰਨੀ ਕਿ ਮੈਨੂੰ ਸਮਝ ਆ, ਤੇ ਫਿਰ ਸਰਕਾਰ ਕੀ ਕਰ ਰਹੀ, ਕੀ ਕਰਨਾ ਕੀ ਚਾਹ ਰਹੀ ਆ? ਮੈਂ ਇਹ ਚੀਜ਼ ਸਮਝਣਾ ਚਾਹੁੰਦਾ। ਇੱਕ ਵਾਰ ਤਾਂ ਲੋਕ ਘਰੇ ਬੈਠੇ ਆ, ਸ਼ਰਾਬ ਪੀਣਗੇ ਫਿਰ ਘਰੇਲੂ ਹਿੰਸਾ ਦੇ ਮਾਮਲੇ ਹੋਰ ਵਧਣਗੇ, ਅਸੀਂ ਲੜਨ ਕਿਹਦੇ ਨਾਲ ਜਾ ਰਹੇ ਹਾਂ ਫਿਰ? ਦੇਖੋ ਤੁਹਾਡੀ ਗੱਲ ਬਿਲਕੁਲ ਠੀਕ ਹੈ, ਔਰ ਇਸ ਚੀਜ਼ ਵਾਸਤੇ ਜਿਹੜਾ ਸਮਾਜ ਹੈ, ਸਮਾਜ ਨੂੰ ਆਪਣੇ ਆਪ ਨੂੰ ਠੀਕ ਕਰਨਾ ਪਊਗਾ, ਕਿਉਂਕਿ ਜੇ ਤੁਸੀਂ ਚਾਹੁੰਦੇ ਹੋ ਹੈਗੇ ਹੋ, ਔਰ ਇਹ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ ਕਿ ਅਸੀਂ ਇਸ ਨਾਜ਼ੁਕ ਘੜੀ ਦੇ ਵਿੱਚ, ਇਸ ਔਖੀ ਘੜੀ ਦੇ ਵਿੱਚ ਲੋਕਾਂ ਨੂੰ ਬਿਹਤਰ ਤੋਂ ਬਿਹਤਰ ਸੇਵਾਵਾਂ ਦੇਈਏ, ਤਾਂ ਉਹਦੇ ਵਾਸਤੇ ਸਰਕਾਰ ਨੂੰ ਰੈਵਨਿਊ ਤਾਂ ਚਾਹੀਦਾ ਹੈਗਾ। ਔਰ ਜੇ ਲੋਕ ਉਸ ਚੀਜ਼ ਦਾ ਦੁਰਉਪਯੋਗ ਕਰਨਗੇ ਔਰ ਕੁੱਟਮਾਰ ਕਰਨਗੇ, ਔਰ ਆਪਾਂ ਦੇਖਿਆ ਕਿ ਕਿਸ ਤਰ੍ਹਾਂ ਉਹ ਇੱਕ ਸਾਡੇ ਪੁਲਿਸ ਦੀ ASI ਦੀ ਬਾਂਹ ਵੱਢੀ ਗਈ, ਜੇ ਇਹੋ ਜਿਹੇ ਕੰਮ ਅਸੀਂ ਕਰਾਂਗੇ ਫਿਰ ਸਰਕਾਰ ਤੋਂ ਉਮੀਦ ਕਰਨਾ ਕਿ ਅਸੀਂ ਆਪਟੀਮਲ ਤੁਹਾਨੂੰ ਸੇਵਾਵਾਂ ਦੇ ਸਕੀਏ, ਤਾਂ ਸ਼ਾਇਦ ਸਰਕਾਰ ਤੋਂ ਕੁਝ ਜ਼ਿਆਦਾ ਉਮੀਦ ਕਰ ਰਹੇ ਨੇ ਫਿਰ ਲੋਕ। ਇੱਕ ਆਖਰੀ ਸਵਾਲ ਤੁਹਾਡੀ ਸਾਹਿਬ, ਵਕਤ ਇੰਨਾ ਹੀ ਆਪਣੇ ਕੋਲ, ਸੋਨੀਆ ਗਾਂਧੀ ਨਫ਼ਰਤ ਵਾਇਰਸ ਦੀ ਗੱਲ ਕਿਉਂ ਕਰ ਰਹੇ ਆ ਇਸ ਪੂਰੇ ਮਾਹੌਲ ਦੇ ਵਿੱਚ? ਦੇਖੋ ਇੱਦਾਂ ਹੈ ਕਿ ਕੁਛ ਲੋਕ ਔਰ ਕੁਛ ਸਿਆਸੀ ਪਾਰਟੀਆਂ ਆਪਣੇ ਏਜੰਡੇ ਨਹੀਂ ਛੱਡਦੇ, ਔਰ ਇੱਕ ਜਿਹੜਾ ਏਜੰਡਾ ਹੈਗਾ ਕਿ ਹਿੰਦੁਸਤਾਨ ਦਾ ਜਿਹੜਾ ਧਰਮ ਨਿਰਪੇਖ ਖਿਆਲ ਹੈ ਉਹਨੂੰ ਕਿੰਨਾ ਖੋਖਲਾ ਕੀਤਾ ਜਾ ਸਕੇ, ਕਿੰਨਾ ਅੰਡਰਮਾਈਨ ਕੀਤਾ ਜਾ ਸਕੇ, ਉਹ ਜਿਹੜਾ ਏਜੰਡਾ ਹੈਗਾ ਉਹ ਇਸ ਔਖੀ ਘੜੀ ਦੇ ਵਿੱਚ ਕਈ ਪਾਰਟੀਆਂ, ਕਈ ਸਿਆਸੀ ਪਾਰਟੀਆਂ ਹਜੇ ਵੀ ਉਹਨੂੰ ਚਲਾਈ ਜਾਂਦੀਆਂ ਨੇ, ਔਰ ਕਈ ਟੈਲੀਵਿਜ਼ਨ ਚੈਨਲ ਉਹਨੂੰ ਤੁਲ ਦਿੰਦੇ ਨੇ, ਔਰ ਇਸ ਲਈ ਇਹ ਸਮਝਣ ਦੀ ਗੱਲ ਹੈ, ਸੋਚਣ ਦੀ ਗੱਲ ਹੈ। ਅੱਜ ਆਪਣਾ ਇਹ ਜਿਹੜੀਆਂ ਨੈਰੋ ਡਿਵੀਜ਼ਨਸ ਨੇ ਇਹਨਾਂ ਤੋਂ ਉੱਪਰ ਉੱਠ ਕੇ ਆ ਹਿੰਦੂ, ਮੁਸਲਮਾਨ, ਸਿੱਖ, ਈਸਾਈ, ਜੈਨ, ਬੌਧ, ਇਸ ਤੋਂ ਉੱਪਰ ਉੱਠ ਕੇ ਇੱਕ ਮਨੁੱਖ ਬਣ ਕੇ ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਆ ਕੋਵਿਡ-19 ਦੇ ਖਿਲਾਫ਼ ਲੜਨ ਦੀ ਲੋੜ ਹੈਗੀ ਹੈ। ਇੱਕ ਦੂਜੇ 'ਚ ਵੰਡ ਪਾ ਕੇ ਆਪਾਂ ਕੋਵਿਡ-19 ਦੇ ਖਿਲਾਫ਼ ਨਹੀਂ ਲੜ ਸਕਦੇ। ਚਲੋ ਬਹੁਤ ਧੰਨਵਾਦ ਮਨੀਸ਼ ਤਿਵਾੜੀ, ਤੁਸੀਂ ਬਹੁਤ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਆ, ਹਾਲਾਂਕਿ ਕਈ ਸਵਾਲਾਂ ਦੇ ਜਵਾਬ ਤੁਸੀਂ ਕਹਿ ਰਹੇ ਹੋ ਕਿ ਵਕਤ ਮਿਲਣ 'ਤੇ ਫਿਰ ਦਿੱਤੇ ਜਾਣਗੇ। ਅਸੀਂ ਕਈ ਹੋਰ ਸਵਾਲ ਵੀ ਤੁਹਾਡੇ ਤੋਂ ਕਰਨੇ ਸੀ, ਕਿਉਂਕਿ ਕਾਂਗਰਸ ਨਾਲ ਸੰਬੰਧਿਤ ਬਹੁਤ ਸਵਾਲ ਹੈਗੇ ਕਿ ਕਾਂਗਰਸ ਦੀ ਸਥਿਤੀ ਇਸ ਵੇਲੇ ਕੀ ਹੈਗੀ ਹੈ, ਹੋਰ ਕਈ ਸਥਿਤੀਆਂ ਹੈਗੀਆਂ, ਪਰ ਅੱਜ ਮੌਕਾ ਨਹੀਂ ਹੈਗਾ, ਫਿਰ ਕਦੇ ਤੁਹਾਨੂੰ ਜ਼ਰੂਰ ਬੁਲਾਵਾਂਗੇ। ਤੁਹਾਡੀ ਸਾਹਿਬ ਬਹੁਤ ਧੰਨਵਾਦ ਤੁਹਾਡਾ ਇੱਕ ਵਾਰ ਫਿਰ ਤੋਂ। ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਆਪ ਸੱਦਿਆ, ਮੈਨੂੰ ਮੌਕਾ ਦਿੱਤਾ ਆਪਣੇ ਸ਼ੋਅ 'ਚ ਆਉਣ ਦਾ। ਮੈਂ ਤੁਹਾਨੂੰ, ਤੁਹਾਡੇ ਸਾਰੇ ਦਰਸ਼ਕਾਂ ਨੂੰ ਸਿਰਫ ਇਹੀ ਕਹਿਣਾ ਚਾਹੁੰਦਾ ਹੈ ਕਿ ਸਟੇ ਸੇਫ, ਘਰ ਰਹੋ, ਔਰ ਇਕੱਠੇ ਹੋ ਕੇ ਇਸ ਜਿਹੜੀ ਬਿਮਾਰੀ ਹੈ, ਇਸ ਮਹਾਂਮਾਰੀ ਹੈ, ਇਹਦੇ ਉੱਪਰ ਅਸੀਂ ਜਿੱਤ ਪ੍ਰਾਪਤ ਕਰੀਏ। ਬਹੁਤ ਬਹੁਤ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਫਤਿਹ ਕਬੂਲ ਹੈ ਤੁਹਾਡੀ ਤੁਹਾਡੀ ਸਭ। ਇਹ ਸਨ ਮਨੀਸ਼ ਤਿਵਾੜੀ, ਕਾਂਗਰਸ ਦੇ ਕੌਮੀ ਬੁਲਾਰੇ, ਸਾਬਕਾ ਕੇਂਦਰੀ ਮੰਤਰੀ, ਮੌਜੂਦਾ ਮੈਂਬਰ ਪਾਰਲੀਮੈਂਟ ਸ਼੍ਰੀ ਅਨੰਦਪੁਰ ਸਾਹਿਬ ਤੋਂ। ਉਹਨਾਂ ਤੁਸੀਂ ਬਹੁਤ ਸਾਰੇ ਸਵਾਲਾਂ ਦੇ ਜਵਾਬ ਦਿੱਤੇ ਆ, ਅਤੇ ਜਵਾਬ ਤੁਹਾਡੀ ਕਚਹਿਰੀ ਦੇ ਵਿੱਚ ਰੱਖੇ ਗਏ ਆ। ਤੁਸੀਂ ਇਹਨਾਂ ਦੀ ਪਾਰਟੀ ਤੋਂ ਕਿਹੋ ਜਿਹੀ ਉਮੀਦ ਕਰਦੇ ਹੋ? ਜਿਹੜੇ ਇੱਕ ਗੱਲ ਇਹਨਾਂ ਨੇ ਕਹੀ ਆ ਕਿ ਨਫ਼ਰਤ ਵਾਲੇ ਵਾਇਰਸ ਤੋਂ ਉੱਪਰ ਉੱਠ ਕੇ ਸਾਨੂੰ ਇਕੱਠੇ ਹੋ ਕੇ ਲੜਾਈ ਲੜਨੀ ਪਵੇਗੀ, ਜੋ ਨਫ਼ਰਤ ਵਾਲੇ ਵਾਇਰਸ ਨੂੰ ਅਸੀਂ ਪਾਸੇ ਰੱਖਾਂਗੇ ਤਾਂ ਅਸੀਂ ਲੜਾਈ ਲੜ ਸਕਾਂਗੇ। ਪਰ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਸਾਨੂੰ ਹੁਣ ਮੁੜ ਤੋਂ ਸੋਚਣਾ ਪਵੇਗਾ, ਸਾਡਾ ਹੈਲਥ ਇਨਫਰਾਸਟ੍ਰਕਚਰ ਕਿੱਥੇ ਖੜਾ ਹੈ, ਅਸੀਂ GDP ਦਾ ਕਿੰਨਾ ਹਿੱਸਾ ਸਿਹਤ ਸਹੂਲਤਾਂ ਵੱਲ ਲਾਉਂਦੇ ਹਾਂ। ਦੁਬਾਰਾ ਤੋਂ ਸਾਰੀਆਂ ਸਿਆਸੀ ਧਿਰਾਂ ਨੂੰ ਸੋਚਣਾ ਪਵੇਗਾ, ਇਹ ਹੁਣ ਸਿਆਸਤ ਕਰਨ ਦਾ ਵੇਲਾ ਨਹੀਂ, ਇਹ ਸੋਚਣ ਦਾ ਵੇਲਾ ਕਿ ਅੱਗੇ ਜਾ ਕੇ ਅਸੀਂ ਭਵਿੱਖ ਦੇ ਵਿੱਚ ਕੀ ਕੁਛ ਕਰਨਾ। ਜੇ ਅੱਜ ਨਹੀਂ ਸੋਚਿਆ ਫਿਰ ਬਹੁਤ ਦੇਰ ਹੋ ਜੂਗੀ, ਫਿਰ ਉਸ ਤੋਂ ਬਾਅਦ ਅਸੀਂ ਸੋਚਾਂਗੇ ਅਸੀਂ ਕਦੇ ਹੈਗੇ ਸੀਗੇ। ਬਹੁਤ ਧੰਨਵਾਦ।